ਏ ਥਾਰੇ ਆ ਕੇ ਨਾਮ ਦਮੀ ਵਰਸਾ ਗਿਆ, ਦਰਦ ਨਿਵਾਰਨ ਦੁਖੀਆਂ ਵਾਲੇ ਸੱਚਾ ਸਤਿਗੁਰ ਆ ਗਿਆ। ਮੈਂ ਹਮੇਸ਼ਾ ਹੀ ਦੱਸਦਾ ਹੁੰਦਾ ਹਾਂ ਕਿ ਕਿਸੇ ਦਰਖਤ ਦਾ ਫਲ ਖਾਣ ਤੋਂ ਹੀ ਉਸ ਦਰਖਤ ਦੇ ਗੁਣ ਦਾ ਪਤਾ ਲੱਗਦਾ ਹੈ। ਇਸੇ ਤਰ੍ਹਾਂ ਕਿਸੇ ਸੰਤ ਦੀ ਸ਼ਰਨ ਵਿੱਚ ਜਾਣ ਤੋਂ ਪਹਿਲਾਂ ਉਹਦੀ ਹਿਸਟਰੀ ਪੜ੍ਹ ਲੈਣੀ ਬੜੀ ਜ਼ਰੂਰੀ ਹੁੰਦੀ ਹੈ ਕਿ ਇਸ ਦੇ ਅੰਦਰ ਪਰਮਾਤਮਾ ਦੇ ਮਿਲਣ ਦੀ ਕਿਤਨੀ ਲਗਨ ਸੀ, ਕਿਤਨੀ ਤੜਫ ਸੀ, ਕਿਤਨੀ ਬਿਰੇ ਸੀ, ਕਿਤਨੀ ਇਸਨੇ ਮਿਹਨਤ ਕੀਤੀ ਔਰ ਉਸ ਮਿਹਨਤ ਦਾ ਇਸ ਨੂੰ ਕੀ ਫਲ ਪ੍ਰਾਪਤ ਹੋਇਆ। ਐਸੀਆਂ ਚੀਜ਼ਾਂ ਜਾਣ ਲੈਣੀਆਂ ਬੜੀਆਂ ਜ਼ਰੂਰੀ ਹੈ ਕਿਉਂਕਿ ਰੋਗੀ ਨੂੰ ਡਾਕਟਰ ਦੀ ਕਦਰ ਹੁੰਦੀ ਹੈ, ਤੰਦਰੁਸਤ ਨੂੰ ਡਾਕਟਰ ਦੀ ਉਤਨੀ ਕਦਰ ਨਹੀਂ ਹੁੰਦੀ ਜਿੰਨੀ ਰੋਗੀ ਨੂੰ ਹੁੰਦੀ ਹੈ। ਇਸੇ ਤਰ੍ਹਾਂ ਜਿਸ ਦਾ ਦਿਲ ਮਾਲਕ ਦੀ ਖਾਤਰ ਤੜਫਦਾ ਹੁੰਦਾ ਹੈ ਉਸੇ ਨੂੰ ਹੀ ਮਾਲਕ ਦੀ ਕਦਰ ਹੁੰਦੀ ਹੈ। ਮੈਨੂੰ ਕਵਿਤਾ ਲਿਖਣ ਦਾ ਜਾਂ ਬੋਲਣ ਦਾ ਬਚਪਨੇ ਤੋਂ ਕਾਫੀ ਸ਼ੌਕ ਸੀਗਾ। ਮੈਨੂੰ ਕਾਫੀ ਮੌਕਾ ਹਜ਼ੂਰ ਦੇ ਅੱਗੇ ਭਜਨ ਬੋਲਣ ਦਾ ਵੀ ਮਿਲਿਆ। ਬੇਸ਼ੱਕ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਸਾਹਮਣੇ ਨਹੀਂ ਬੈਠਣ ਦਿੱਤਾ, ਸਟੇਜ 'ਤੇ ਉਹਨਾਂ ਦੇ ਬਰਾਬਰ ਬੈਠ ਕੇ ਮੈਂ ਬੋਲਦਾ ਰਿਹਾ ਹਾਂ, ਲੇਕਿਨ ਉਹ ਕਵਿਤਾ ਦਾ ਜ਼ਖੀਰਾ ਮੈਂ ਸਾਂਭ ਨਹੀਂ ਸਕਿਆ ਕਿਉਂਕਿ ਮੇਰੀ ਅਭਿਆਸੀ ਜ਼ਿੰਦਗੀ ਸੀ ਬੋਲ ਦੇਣਾ, ਲਿਖਣਾ ਨਾ, ਜਾਂ ਲਿਖ ਲਿਆ ਤਾਂ ਕਾਗਜ਼ ਨਹੀਂ ਸੰਭਾਲਿਆ। ਮੈਂ ਦੱਸਦਾ ਹੁੰਦਾ ਕਿ ਜਦ ਹਜ਼ੂਰ ਮੇਰੇ ਘਰ ਅੰਦਰ ਆਏ ਸਨ ਮੇਰੇ ਦਿਲ ਅੰਦਰ ਕਿਤਨੀ ਤੜਫ ਸੀ। ਉਹ ਭਜਨ ਉਦੋਂ ਬੋਲਿਆ ਸੀ ਜਿਹੜਾ ਕੱਲ੍ਹ ਵੀ ਪ੍ਰੇਮੀਆਂ ਨੇ ਬੋਲਿਆ ਸੀਗਾ, ਅੱਜ ਸ਼ੁਭ ਦਿਹਾੜਾ ਹੈ, ਭਾਗਾਂ ਨਾਲ ਆਇਆ ਹੈ, ਸਤਿਗੁਰ ਪਿਆਰੇ ਦਾ ਦਰਸ਼ਨ ਪਾਇਆ ਹੈ। ਮੈਂ ਆਪਣੀ ਜ਼ਿੰਦਗੀ ਦਾ ਉਹੀ ਦਿਹਾੜਾ ਪਵਿੱਤਰ ਸਮਝਦਾ ਹੈ, ਉਹੀ ਘੜੀ, ਉਹੀ ਮਿੰਟ ਸਕਿੰਟ ਪਵਿੱਤਰ ਸਮਝਦਾ ਹੈ ਜਦ ਮੇਰਾ ਮਿਲਾਪ ਕਰਨ ਕਾਰਨ ਅਨਾਮੀ ਸਤਪੁਰਸ਼ ਕਿਰਪਾਲ ਦੇ ਨਾਲ ਹੋਇਆ। ਜਦ ਕੋਈ ਵੀ ਇਹ ਭਜਨ ਬੋਲਦਾ ਹੈ ਮੇਰੇ ਉਹ ਵਕਤ ਅੱਖਾਂ ਅੱਗੇ ਆ ਜਾਂਦਾ ਹੈ ਕਿ ਕਿਸ ਤਰ੍ਹਾਂ ਮੈਂ ਆਪਣੇ ਗੁਰੂ ਦੇਵ ਦੇ ਅੱਗੇ ਇਹ ਭਜਨ ਬੋਲਿਆ ਸੀਗਾ ਅਤੇ ਉਸਨੇ ਸੰਸਾਰ ਵਿੱਚ ਕਦੇ ਸੁੱਖ ਨਹੀਂ ਪਾਇਆ ਜਿਸ ਨੇ ਗੁਰੂ ਨੂੰ ਭੁਲਾ ਦਿੱਤਾ। ਮੇਰੇ ਦਿਲ ਅੰਦਰ ਬਚਪਨੇ ਤੋਂ ਅਨਾਮੀ ਕਿਰਪਾਲ ਨੂੰ ਮਿਲਣ ਦੀ ਤੜਫ ਸੀ, ਬਿਰੇ ਸੀ। ਮੈਂ ਉਸਨੂੰ ਜੰਗਲਾਂ, ਪਹਾੜਾਂ, ਮੰਦਰਾਂ, ਮੂਰਤਾਂ, ਕੋਈ ਐਸੀ ਜਗ੍ਹਾ ਨਹੀਂ ਸੀ, ਹਿੰਦੁਸਤਾਨ ਦੇ ਅੰਦਰ ਕਾਫੀ ਜਗ੍ਹਾ ਮੈਂ ਘੁੰਮਿਆ। ਇਹ ਇੱਕ ਸੱਚਾਈ ਹੈ ਕਿ ਸਭ ਤੋਂ ਪਹਿਲਾਂ ਸਾਵਣ ਨੇ ਦਿਲ ਬਣਾਇਆ ਕਿ ਤੈਥੋਂ ਸੇਵਾ ਲੈਣੀ ਹੈ, ਤੈਨੂੰ ਵਸਤੂ ਦੇਣ ਵਾਲਾ ਘਰੇ ਹੀ ਆਏਗਾ। ਬਾਬੇ ਬਿਸ਼ਨ ਦਾਸ ਨੇ ਵੀ ਦਿਲ ਦੀ ਧੀਰ ਬਣਾਈ, ਟੁੱਟੇ ਦਿਲ ਨੂੰ ਖੜਾ ਕੀਤਾ ਕਿ ਤੈਨੂੰ ਵਸਤੂ ਜ਼ਰੂਰ ਮਿਲੇਗੀ, ਉਹ ਘਰੇ ਆ ਕੇ ਦੇਵੇਗਾ। ਅਤੇ ਉਹਨਾਂ ਹੀ ਮਹਾਂਪੁਰਸ਼ਾਂ ਦਾ ਵਰਦਾਨ ਸੀ ਜੋ ਸ਼ਬਦ ਕਿਰਪਾਲ ਦੇ ਰੂਪ ਵਿੱਚ ਦੇ ਤਾਰ ਕੇ ਮੈਨੂੰ ਮਿਲਿਆ। ਮੈਂ ਉਸ ਕਿਰਪਾਲ ਦਾ ਧੰਨਵਾਦੀ ਹਾਂ, ਉਸ ਪ੍ਰਭੂ ਦਾ ਧੰਨਵਾਦੀ ਹਾਂ ਜੋ ਮੈਨੂੰ ਇਨਸਾਨ ਦੇ ਜਾਮੇ ਵਿੱਚ ਮਿਲਿਆ। ਇਹ ਸ਼ਬਦ ਉਸ ਵਕਤ ਬੋਲਿਆ ਸੀਗਾ ਜਦ ਹਜ਼ੂਰ ਨੇ ਆਪਣੀ ਅੰਦਰੂਨੀ ਦਇਆ
ਇਸ ਗਰੀਬ ਅਜਾਇਬ ਉੱਪਰ ਕਰੀ, ਸੰਸਾਰ ਦੀ ਤਰਫ ਅੱਖਾਂ ਬੰਦ ਕਰਕੇ ਆਪਣੀ ਤਰਫ ਖੋਲੀਆਂ। ਇਸ ਸ਼ਬਦ ਦੇ ਅੰਦਰ ਮੈਂ ਆਪਣੀ ਤੜਫ ਬਿਆਨ ਕੀਤੀ ਹੈ ਕਿ ਕਿਸ ਤਰ੍ਹਾਂ ਦੀ ਤੜਫ ਸੀ। ਗੰਗਾ ਨਗਰ ਬਰਾਨੀ ਇਲਾਕਾ ਸੀ, ਪਾਣੀ 20-20 ਮੀਲ ਤੱਕ ਵੀ ਇੱਥੇ ਨਹੀਂ ਮਿਲਦਾ ਸੀ, ਪਾਣੀ ਦੀ ਬੜੀ ਕਮੀ ਸੀ, ਕੋਈ ਇੱਥੇ ਦਰਖਤ ਨਹੀਂ ਸੀ, ਕੋਈ ਬਾਗ ਬਗੀਚਾ ਨਹੀਂ ਸੀ, ਕੋਈ ਨਹਿਰ ਨਹੀਂ ਸੀ। ਪਾਣੀ ਦੀ ਇਤਨੀ ਲੋਕ ਇੱਥੇ ਕਦਰ ਕਰਦੇ ਸਨ, ਕਿਤੇ ਬਾਰਿਸ਼ ਹੋ ਜਾਂਦੀ ਉਸ ਪਾਣੀ ਨੂੰ ਬੜਾ ਸਟਾਕ ਕਰਕੇ ਰੱਖਦੇ ਸਨ। ਭਗਤ ਨਾਮਦੇਵ ਜੀ ਨੇ ਇਸ ਇਲਾਕੇ ਦੀ ਤਸਵੀਰ ਆਪਣੀ ਬਾਣੀ ਅੰਦਰ ਖਿੱਚੀ ਹੈ। ਮਾਰਵਾੜ ਮੇਂ ਜੈਸੇ ਨੀਲ ਬਾਲ ਹਾ ਤੇ ਉਹ ਮਨ ਨਾਮੇ ਮਨ ਬੀਠਲਾ। ਉਹ ਕਹਿੰਦਾ ਸੀਗਾ ਕਿ ਜਿਸ ਤਰ੍ਹਾਂ ਇਸ ਇਲਾਕੇ ਨੂੰ ਮਾਰਵਾੜ ਕਹਿੰਦੇ ਹੈ, ਰਾਜਸਥਾਨ ਦੇ ਅੰਦਰ ਜਿਵੇਂ ਪਾਣੀ ਲੋਕਾਂ ਨੂੰ ਪਿਆਰਾ ਹੈ, ਮੇਰੇ ਅੰਦਰ ਪਰਮਾਤਮਾ ਇਤਨਾ ਹੀ ਪਿਆਰਾ ਹੈ। ਸਾਡੇ ਇਲਾਕੇ ਦੀ ਰਾਜਸਥਾਨ ਦੀ ਇਹ ਕਹਾਵਤ ਹੈ, ਅਗਰ ਕਿਸੇ ਨੇ ਰਾਮ ਰਾਮ ਕਿਸੇ ਨੂੰ ਬੋਲਣਾ, ਉਹਨੇ ਅੱਗੋਂ ਇਹ ਜਵਾਬ ਦੇਣਾ ਕਿ ਭਾਈ ਪਿਆਸਾ ਹੋਏਗਾ, ਪਾਣੀ ਦੀ ਖਾਤਰ ਤੂੰ ਰਾਮ ਰਾਮ ਬੋਲਦਾ ਹੈ। ਅੱਜ ਵੀ ਅਗਰ ਅਸੀਂ ਪੰਜਾਬ ਜਾਂ ਹੋਰ ਇਲਾਕੇ ਵਿੱਚ ਜਾਂਦੇ ਹਾਂ, ਸਾਨੂੰ ਇਹ ਲੋਕ ਤਾਨਾ ਦਿੰਦੇ ਹੈ ਕਿ ਵੀ ਉਸ ਇਲਾਕੇ ਦੇ ਹੈ ਜਿੱਥੇ ਲੋਕ ਪਾਣੀ ਨਹੀਂ ਪਿਆਉਂਦੇ ਸਨ। ਪਾਣੀ ਪਿਆਉਣ ਕਿੱਥੋਂ ਜਦ ਕਿਸੇ ਦੇ ਪਾਸ ਹੀ ਨਹੀਂ ਹੁੰਦਾ ਸੀਗਾ। ਅੱਜ ਤਾਂ ਆਮ ਬੱਦਲ ਇੱਥੇ ਹੁੰਦੇ ਹੈ ਕਿਉਂਕਿ ਹਰੇ ਬਾਈ 'ਤੇ ਬਾਰਿਸ਼ ਜ਼ਿਆਦਾ ਹੁੰਦੀ ਹੈ। ਉਸ ਵਕਤ ਇਸ ਤਰ੍ਹਾਂ ਬੱਦਲ ਕਮ ਹੀ ਨਜ਼ਰ ਆਉਂਦੇ ਹੁੰਦੇ ਸੀ। ਅਗਰ ਬੱਦਲ ਕਿਤੇ ਨਜ਼ਰ ਆਉਂਦਾ, ਸਾਰੇ ਲੋਕ ਬਾਹਰ ਨਿਕਲ ਕੇ ਬੱਦਲ ਨੂੰ ਦੇਖਦੇ ਸਨ। ਅਗਰ ਬਾਰਿਸ਼ ਹੋ ਜਾਂਦੀ, ਲੋਕ ਬਹੁਤ ਪੁੰਨਦਾਨ ਕਰਦੇ ਸਨ, ਬਹੁਤ ਖੁਸ਼ੀਆਂ ਮਨਾਉਂਦੇ ਸਨ ਕਿ ਪਰਮਾਤਮਾ ਨੇ ਬੜੀ ਦਇਆ ਕੀਤੀ ਹੈ, ਬੜੀ ਸਾਡੇ 'ਤੇ ਮਿਹਰ ਕੀਤੀ ਹੈ। ਲੋਕਾਂ ਦੀ ਖੁਸ਼ੀ ਉਦੋਂ ਬਿਆਨ ਤੋਂ ਬਾਹਰ ਹੋ ਜਾਂਦੀ ਸੀ। ਮੇਰਾ ਇਹ ਸਭ ਕੁਛ ਸਮਝਾਉਣ ਦਾ ਮਤਲਬ ਇਹ ਹੀ ਹੈ ਕਿ ਕਿਸ ਤਰ੍ਹਾਂ ਦੀ ਇੱਥੇ ਔੜ ਹੁੰਦੀ ਸੀ, ਕਿਵੇਂ ਪਾਣੀ ਦੀ ਕਮੀ ਹੁੰਦੀ ਸੀ, ਅਗਰ ਪਰਮਾਤਮਾ ਪਾਣੀ ਬਰਸਾ ਦਿੰਦਾ ਸੀ, ਕਿਸ ਤਰ੍ਹਾਂ ਧਰਤੀ ਹਰੀ ਭਰੀ ਹੋ ਜਾਂਦੀ ਸੀ, ਕਿਸ ਤਰ੍ਹਾਂ ਲੋਕਾਂ ਦੇ ਦਿਲ ਖਿਲ ਜਾਂਦੇ ਸਨ। ਇਸੇ ਤਰ੍ਹਾਂ ਮੇਰੇ ਦਿਲ ਅੰਦਰ ਪਰਮਾਤਮਾ ਦੇ ਮਿਲਣ ਦੀ, ਕਿਰਪਾਲ ਦੇ ਮਿਲਣ ਦੀ ਬੜੀ ਔੜ ਲੱਗੀ ਸੀ, ਬੜੀ ਤਪਸ਼ ਸੀ। ਕਿਰਪਾਲ ਨੇ ਆਪਣੇ ਨਾਮ ਦੀ ਬਾਰਿਸ਼ ਕਰਕੇ ਮੇਰੇ ਤਪਦੇ ਦਿਲ ਨੂੰ ਠਾਰ ਦਿੱਤਾ। ਮੈਂ ਆਪਣੇ ਗੁਰੂ ਦੇਵ ਅੱਗੇ ਇਹੀ ਖੜਕੇ ਪਿਆਰ ਨਾਲ ਕਿਹਾ ਸੀਗਾ, ਔਰ ਕਾਫੀ ਪ੍ਰੇਮੀ ਕੋਲੇ ਵੀ ਬੈਠੇ ਸਨ। ਮੈਂ ਕਿਹਾ ਸੀ ਕਿ ਦੁਖੀਆਂ ਦੇ ਦੁੱਖ ਦੂਰ ਕਰਨ ਨੂੰ ਸਤਿਗੁਰੂ ਸੱਚਾ ਆ ਗਿਆ। ਇਹ ਸੱਚਾ ਸਤਿਗੁਰੂ ਹੈ, ਕਿਉਂਕਿ ਦੁਨੀਆਂ ਦੇ ਅੰਦਰ ਝੂਠੇ ਵੀ ਗੁਰੂ ਹੈ। ਸੱਚਾ ਸਤਿਗੁਰੂ ਕੌਣ ਹੈ? ਕਿਉਂਕਿ ਪਰਮਾਤਮਾ ਪਿਓਰ ਹੈ, ਪਵਿੱਤਰ ਹੈ। ਜਿਹੜਾ ਉਤਨਾ ਹੀ ਪਿਓਰ ਔਰ ਪਵਿੱਤਰ ਹੋ ਕੇ ਉਹ ਸ਼ਬਦ ਨੂੰ ਆਪਦੇ ਅੰਦਰ ਪ੍ਰਗਟ ਕਰ ਲੈਂਦਾ ਹੈ, ਔਰ ਸਾਡੇ ਅੰਦਰ ਉਹ ਸ਼ਬਦ ਨੂੰ ਪ੍ਰਗਟ ਕਰਨ ਦੀ ਸਮਰੱਥਾ ਰੱਖਦਾ ਹੈ। ਸੰਤਾਂ ਮਹਾਤਮਾ ਦੀ ਲਿਖਤ ਅੰਦਰ ਸਾਨੂੰ ਦੋ ਚੀਜ਼ਾਂ ਮਿਲਦੀਆਂ ਹੈ, ਸੱਚਾ ਸਤਿਗੁਰੂ ਔਰ ਝੂਠਾ ਸਤਿਗੁਰੂ। ਸੱਚੇ ਸਤਿਗੁਰੂ ਦੀ ਵੀ ਪਛਾਣ ਦੱਸੀ ਹੈ, ਝੂਠੇ ਸਤਿਗੁਰੂ ਦੀ ਵੀ ਪਛਾਣ ਦੱਸੀ ਹੈ। ਅਗਰ ਅਸੀਂ ਨਾ ਪਰਖੀਏ ਤਾਂ ਇਹ ਸਾਡੀ ਗਲਤੀ ਹੈ, ਨਹੀਂ ਤਾਂ ਇਸ਼ਾਰਾ ਮੁਤਾਬਕ ਦੋਨੇ ਬਤਾ ਦਿੰਦੇ ਹੈ ਕਿ ਮੇਰੇ ਅੰਦਰ ਕੀ ਹੈ। ਮਹਾਰਾਜ ਸਾਵਣ ਸਿੰਘ ਕਹਿੰਦੇ ਹੁੰਦੇ ਸੀਗੇ ਕਿ ਕਈ ਵਾਰੀ ਝੂਠਾ ਆਦਮੀ ਖੁਦ ਹੀ ਆਪਣਾ ਝੂਠ ਦੱਸ ਦਿੰਦਾ ਹੈ, ਕਿਉਂਕਿ ਸੰਤ ਮਤ ਮਿਹਨਤ ਮੰਗਦਾ ਹੈ, ਪਵਿੱਤਰਤਾ ਮੰਗਦਾ ਹੈ। ਅਗਰ ਅਸੀਂ ਮਿਹਨਤ ਨਹੀਂ ਕਰਦੇ, ਆਪਣੇ ਖਿਆਲਾਂ ਨੂੰ ਪਵਿੱਤਰ ਨਹੀਂ ਬਣਾਉਂਦੇ, ਮਨ ਨੂੰ ਪਵਿੱਤਰ ਨਹੀਂ ਬਣਾਉਂਦੇ, ਆਤਮਾ ਨੂੰ ਪਵਿੱਤਰ ਨਹੀਂ ਕਰਦੇ ਗੇ, ਉਹ ਪਰਮਾਤਮਾ ਪਿਓਰ ਔਰ ਪਵਿੱਤਰ ਹੈ,
ਉਹ ਆਪਣੇ ਵਿੱਚ ਸਾਨੂੰ ਬੁਲਾਉਂਦਾ ਨਹੀਂ, ਗੰਦੇ ਕੱਪੜੇ ਨੂੰ ਕੋਈ ਟਰੰਕ ਦੇ ਅੰਦਰ ਨਹੀਂ ਰੱਖਦਾ ਗਾ। ਸੰਤ ਮਤ ਇੱਕ ਤਿਲਕਣੀ ਪੱਟੜੀ ਦੇ ਸਮਾਨ ਹੈ, ਇੱਕ ਗਲਤ ਕਦਮ ਪੁੱਟਿਆ ਹੋਇਆ ਅਸੀਂ ਸੈਂਕੜੇ ਮੀਲ ਪਿੱਛੇ ਜਾ ਪੈਂਦੇ ਹਾਂ। ਇੱਕ ਬੁਰਾ ਖਿਆਲ ਅੰਦਰ ਆ ਜਾਵੇ ਤਾਂ ਫੌਰਨ ਸਾਡਾ ਆਤਮਾ ਜਿਹੜੀ ਹੈ ਉਹ ਬਾਹਰ ਆ ਜਾਂਦੀ ਹੈ, ਮਨ ਬਾਹਰ ਦੁਨੀਆਂ ਦੇ ਅੰਦਰ ਫੈਲ ਜਾਂਦਾ ਹੈ। ਲੇਕਿਨ ਅਗਰ ਸਾਨੂੰ ਸੱਚਾ ਗੁਰੂ ਮਿਲ ਜਾਂਦਾ ਹੈ ਤਾਂ ਮਹਾਤਮਾ ਸਵਾਮੀ ਜੀ ਮਹਾਰਾਜ ਸਾਨੂੰ ਦੱਸਦੇ ਹੈ, ਫਿਰ ਸਾਨੂੰ ਖੋਜ ਨਹੀਂ ਕਰਨੀ ਚਾਹੀਦੀ, ਪ੍ਰੇਮ ਪਿਆਰ ਨਾਲ ਉਹਨਾਂ ਦੇ ਦੱਸੇ ਹੋਏ ਰਸਤੇ ਦੇ ਉੱਤੇ ਚੱਲਣਾ ਚਾਹੀਦਾ ਹੈ, ਆਪਣੇ ਜੀਵਨ ਨੂੰ ਉਹਨਾਂ ਦੇ ਕਹਿਣ ਮੁਤਾਬਕ ਢਾਲਣਾ ਚਾਹੀਦਾ ਹੈ, ਉਹਨਾਂ ਦੇ ਬਚਨ ਉਹਨਾਂ ਦੀ ਦੇਹ ਨੂੰ ਵੀ ਪਿਆਰੇ ਸਮਝਣੇ ਚਾਹੀਦੇ ਹੈ। ਅਗਰ ਸਾਨੂੰ ਝੂਠਾ ਗੁਰੂ ਮਿਲ ਜਾਂਦਾ ਹੈ, ਕੱਚਾ ਗੁਰੂ ਮਿਲ ਜਾਂਦਾ ਹੈ ਜੋ ਸਾਡੀ ਆਤਮਾ ਦਾ ਘਾਤ ਕਰਨ ਵਾਸਤੇ ਆਪਣੇ ਮਤਲਬ ਵਾਸਤੇ ਹੀ ਗੁਰੂ ਬਣਿਆ ਹੁੰਦਾ ਹੈ। ਸਵਾਮੀ ਜੀ ਮਹਾਰਾਜ ਕਹਿੰਦੇ ਹੈ, ਕਾਚੇ ਗੁਰ ਕੋ ਛੋਡੋ ਯੇ ਵੀ ਪਾਪ ਕੱਟਾ। ਤੋ ਮੇਰੇ ਕਹਿਣ ਦਾ ਭਾਵ ਇਤਨੀਆਂ ਬਾਤਾਂ ਦਾ ਇਹ ਹੀ ਹੈ ਕਿ ਸਾਨੂੰ ਸ਼ਬਦ ਨਾਮ ਮਿਲ ਚੁੱਕਿਆ ਹੈ, ਹੁਣ ਸਾਡਾ ਕੰਮ ਹੈ ਮਿਹਨਤ ਕਰੀਏ, ਅੰਦਰ ਜਾਈਏ, ਕਿਉਂਕਿ ਅੰਦਰਲਾ ਮਾਰਗ ਕਿਤਾਬ ਦੀ ਤਰ੍ਹਾਂ ਖੁੱਲ੍ਹ ਜਾਂਦਾ ਹੈ। ਅੰਦਰ ਜਾ ਕੇ ਕੋਈ ਭਰਮ ਨਹੀਂ ਰਹਿੰਦਾ, ਕੋਈ ਵਹਿਮ ਨਹੀਂ ਰਹਿੰਦਾ, ਕਿਉਂਕਿ ਸੰਤ ਸਤਿਗੁਰੂ ਨਾਮ ਦੇਣ ਦੇ ਵਕਤ ਸੇਵਕ ਦੇ ਸ਼ਬਦ ਰੂਪ ਹੋ ਕੇ ਅੰਦਰ ਬੈਠ ਜਾਂਦੇ ਹੈ। ਉਹ ਹਮੇਸ਼ਾ ਹੀ ਸਾਡੀ ਇੰਤਜ਼ਾਰ ਵਿੱਚ ਹੁੰਦੇ ਹੈ। ਸਾਡਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਦਇਆ ਪ੍ਰਾਪਤ ਕਰੀਏ। ਯਾਦ ਰੱਖੋ, ਮਿਹਨਤ ਤੋਂ ਬਗੈਰ ਅਸੀਂ ਦੁਨੀਆਂ ਦੇ ਅੰਦਰ ਵੀ ਕਾਮਯਾਬ ਨਹੀਂ ਹੋ ਸਕਦੇ। ਸੰਤ ਮਤ ਦੇ ਅੰਦਰ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਗਾ, ਉਹ ਪਰਮਾਤਮਾ ਸਾਡੇ ਅੰਦਰ ਬੈਠਾ ਹੈ, ਗੁਰੂ ਵੀ ਸਾਡੇ ਅੰਦਰ ਬੈਠਾ ਹੈ, ਉਹ ਧੋਖਾ ਨਹੀਂ ਖਾਂਦਾ। ਮਤਾ ਇਹ ਦਿਲ ਦੇ ਵਿੱਚ ਖਿਆਲ ਹੋਵੇ ਕਿ ਸੁੱਤੇ ਪਏ ਦਾ ਕਿਸੇ ਦਾ ਪਰਦਾ ਖੁੱਲ੍ਹ ਜਾਏਗਾ, ਪਰਦਾ ਹਮੇਸ਼ਾ ਮਿਹਨਤੀ ਖੋਲ੍ਹਦਾ ਹੈ। ਸਤਿਗੁਰੂ ਬੜਾ ਸਮਝਦਾਰ ਹੁੰਦਾ ਹੈ, ਉਹ ਅੰਧੇ ਦੇ ਲੜ ਕਦੇ ਵੀ ਸੰਗਤ ਨੂੰ ਨਹੀਂ ਲਾ ਕੇ ਜਾਂਦਾ ਗਾ। ਨਾਨਕ ਦਾ ਵਾਕ ਹੈ, ਗੱਲੀ ਕਿਨੇ ਨਾ ਪਾਇਆ, ਮੈਂ ਮਿਹਨਤ ਕੀਤੀ ਹੈ ਔਰ ਉਸ ਮਿਹਨਤ ਦਾ ਫਲ ਮੇਰੇ ਗੁਰੂ ਦੇਵ ਨੇ ਮੈਨੂੰ ਦਿੱਤਾ ਹੈ। ਮੈਂ ਆਪ ਲੋਕਾਂ ਨੂੰ ਪਵਿੱਤਰ ਰਹਿਣ ਦੀ ਹਦਾਇਤ ਕਰਦਾ ਹੈ, ਮਿਹਨਤ ਕਰਨ ਦੀ ਸਲਾਹ ਦਿੰਦਾ ਹੈ, ਤੁਸੀਂ ਕਰਕੇ ਦੇਖੋ। ਮਿਹਨਤ ਅਗਰ ਮਿਹਨਤ ਕਰੋਗੇ ਤੁਹਾਡੀ ਮਿਹਨਤ ਜਿਹੜੀ ਹੈ ਉਹ ਜਾਇਆ ਨਹੀਂ ਜਾਏਗੀ, ਉਹਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ। ਕਬੀਰ ਦਾ ਵਾਕ ਹੈ, ਕਬੀਰ ਕਮਾਈ ਆਪਣੀ ਬਿਰਥੀ ਕਦੇ ਨਾ ਜਾਏ, ਸੱਤ ਸਮੁੰਦਰ ਆੜਾ ਪੜੇ ਤੋ ਮਿਲੇ ਅਗਾਊ ਆਏ। ਜਿਸ ਥਾਂ ਤੇ ਕਿਰਪਾਲ ਪਿਆਰਾ ਉਥੇ ਬਾਗ ਬਹਾਰਾ, ਸਮੇਂ ਸਮੇਂ ਸਿਰ ਲਾਏ ਬੂਟੇ ਅੱਜ ਖਿੜੀਆਂ ਗੁਲਜਾਰਾ। ਮਨ ਜੋ ਹੈ ਇਹ ਕਾਲ ਦਾ ਏਜੰਟ ਹੈ, ਇੰਦਰੀਆਂ ਇਸਦੇ ਹਥਿਆਰ ਹਨ, ਸਾਡੀ ਆਤਮਾ ਦੇ ਬੂਟੇ ਨੂੰ ਇਹ ਖੁਸ਼ ਕਰੀ ਰੱਖਦੀਆਂ ਹੈ। ਅਗਰ ਖੁਸ਼ ਖੇਤੀ ਨੂੰ ਪਾਣੀ ਮਿਲ ਜਾਵੇ ਉਹ ਹਰੀ ਭਰੀ ਹੋ ਜਾਂਦੀ ਹੈ। ਇਸੇ ਤਰ੍ਹਾਂ ਜਿੱਥੇ ਜਿਸ ਹਿਰਦੇ ਅੰਦਰ ਕਿਰਪਾਲ ਸਤਿਗੁਰੂ ਪ੍ਰਗਟ ਹੋ ਜਾਂਦਾ ਹੈ, ਉਹ ਉਸ ਬਾਗ ਦੀ ਤਰ੍ਹਾਂ, ਉਸ ਖੇਤੀ ਦੀ ਤਰ੍ਹਾਂ, ਸੁੱਕੀ ਦੀ ਤਰ੍ਹਾਂ ਖਿੜ ਜਾਂਦਾ ਹੈ। ਗੁਰੂ ਮਰਦਾ ਨਹੀਂ, ਚੋਲਾ ਛੱਡਦਾ ਹੈ। ਮੈਂ ਕਹਿੰਦਾ ਹੁੰਦਾ ਹੈ, ਜੋ ਲੋਕ ਇਹ ਕਹਿੰਦੇ ਆ ਕਿ ਗੁਰੂ ਮਰ ਗਿਆ ਹੈ, ਐਸੇ ਲੋਕਾਂ ਨੂੰ ਕੋਰਟ 'ਚ ਖੜ੍ਹੇ ਕਰ ਲਓ,
ਕਿ ਬਈ ਆਪਨੇ ਮਰਨ ਵਾਲਾ ਗੁਰੂ ਕਿਉਂ ਕਰਿਆ, ਜੋ ਗੁਰੂ ਮਰਨ ਜੰਮਣ ਦੇ ਵਿੱਚ ਲੱਗਿਆ ਹੈ ਉਹ ਸਾਡਾ ਕੀ ਉਧਾਰ ਕਰ ਸਕਦਾ ਹੈ। ਇੱਕ ਮਹਾਤਮਾ ਇੱਕ ਮਾਲੀ ਬੂਟੇ ਲਾਉਂਦਾ ਹੈ, ਦੂਸਰਾ ਆ ਕੇ ਪਾਣੀ ਦੇ ਕੇ ਹਰੇ ਭਰੇ ਕਰ ਲੈਂਦਾ ਹੈ, ਇਸੇ ਤਰ੍ਹਾਂ ਇੱਕ ਚੋਲੇ 'ਚ ਮਹਾਤਮਾ ਨਾਮ ਦਿੰਦਾ ਹੈ, ਦੂਸਰਾ ਆ ਕੇ ਉਹਨਾਂ ਆਤਮਾ ਨੂੰ ਸਤਸੰਗ ਸੁਣਾ ਕੇ ਭਜਨ ਅਭਿਆਸ ਕਰਾ ਕੇ ਉਹਨਾਂ ਦੀ ਮੰਜ਼ਿਲ 'ਤੇ ਪਹੁੰਚਾ ਦਿੰਦਾ ਹੈ। ਇਸ ਵਾਸਤੇ ਮਹਾਤਮਾ ਸੰਸਾਰ ਵਿੱਚ ਆਉਂਦੇ ਹੈ, ਆਪਣੇ ਨਾਮ ਦਾ ਬੀਜ ਬੀਜ ਜਾਂਦੇ ਹੈ ਔਰ ਦੂਸਰਾ ਆ ਕੇ ਉਸ ਨੂੰ ਹਰਾ ਭਰਾ ਕਰ ਲੈਂਦਾ ਹੈ। ਹਜ਼ੂਰ ਮਹਾਰਾਜ ਕਹਿੰਦੇ ਹੁੰਦੇ ਸੀਗੇ ਕਿ ਇੱਕ ਦੇ ਖੁਰਕ ਪੈ ਜਾਂਦੀ ਹੈ ਉਹ ਕਈਆਂ ਦੇ ਪਾ ਜਾਂਦਾ ਹੈ। ਇਸੇ ਤਰ੍ਹਾਂ ਸੰਤ ਮਹਾਤਮਾ ਵੀ ਸਾਡੇ ਅੰਦਰ ਆ ਕੇ ਉਹਨਾਂ ਨੂੰ ਨਾਮ ਦੀ ਲਗਨ ਹੁੰਦੀ ਹੈ, ਸਾਡੇ ਅੰਦਰ ਵੀ ਨਾਮ ਦੀ ਲਗਨ ਪੈਦਾ ਕਰ ਜਾਂਦੇ ਹੈ। ਇਸ ਵਾਸਤੇ ਮਹਾਤਮਾ ਇਸ ਚੀਜ਼ ਦਾ ਪਾਣੀ ਦਿੰਦੇ ਹੈ, ਉਹ ਸਤਸੰਗ ਦਾ ਪਾਣੀ ਹੈ। ਸਤਸੰਗ ਉਹ ਪਾਣੀ ਹੈ ਜੋ ਉਸ ਖੇਤੀ ਨੂੰ ਨਾਮ ਦੀ ਨੂੰ ਹਰੀ ਭਰੀ ਰੱਖਦਾ ਹੈ। ਸਤਸੰਗ ਭਜਨ ਦੀ ਵਾੜ ਹੈ। ਹਜ਼ੂਰ ਦਾ ਵਾਕ ਹੈ ਕਿ 100 ਕੰਮ ਛੱਡ ਕੇ ਸਤਸੰਗ ਅੰਦਰ ਜਾਓ, 1000 ਕੰਮ ਛੱਡ ਕੇ ਅਭਿਆਸ ਵਿੱਚ ਬੈਠੋ। ਸਤਸੰਗ ਦਾ ਤਿੰਨਾਂ ਦੀ ਫਾਇਦੇਮੰਦ ਹੈ। ਜੋ ਮਹਾਤਮਾ ਮਾਲਕ ਦੇ ਪ੍ਰੇਮ ਵਿੱਚ ਜਾਗ ਚੁੱਕੇ ਹੈ, ਉਹਨਾਂ ਜਾਗਦੇ ਮਹਾਤਮਾ ਦੀ ਸੰਗਤ ਕਰਨੀ, ਸੋਭਤ ਕਰਨੀ, ਜਿਨ੍ਹਾਂ ਨੇ ਆਪ ਦੇ ਅੰਦਰ ਸੱਤ ਨੂੰ ਪ੍ਰਗਟ ਕਰ ਲਿਆ ਹੈ। ਮਹਾਤਮਾ ਬ੍ਰਹਮਾਨੰਦ ਕਹਿੰਦੇ ਹੈ, ਸਤ ਸੰਗਤ ਜਗ ਸਾਰ ਸਾਧੋ, ਸਤ ਸੰਗਤ ਜਗ ਸਾਰ ਰੇ, ਕਾਸੀ ਨਹਾਏ, ਮਥੁਰਾ ਨਹਾਏ, ਨਹਾਏ ਹਰਿਦੁਆਰ ਰੇ, ਚਾਰ ਧਾਮ ਤੀਰਥ ਫਿਰ ਆਏ, ਮਨ ਕਾ ਨਹੀਂ ਸੁਧਾਰ ਰੇ, ਬਨ ਮੇ ਜਾਏ ਕਰੇ ਤਪ ਭਾਰੀ, ਕਾਇਆ ਕਸ਼ਟ ਅਪਾਰ ਰੇ, ਇੰਦਰੇ ਜੀਤ ਕਰੇ ਵਸ ਆਪਣੇ, ਹਿਰਦੇ ਨਹੀਂ ਵਿਚਾਰ ਰੇ, ਮੰਦਰ ਜਾਏ ਕਰੇ ਨਿਤ ਪੂਜਾ, ਰਾਖੇ ਬੜਾ ਆਚਾਰ ਰੇ, ਸਾਧੂ ਜਨ ਕੀ ਕਦਰ ਨਾ ਜਾਣੇ, ਮਿਲੇ ਨਾ ਸਿਰਜਣਹਾਰ ਰੇ, ਸਤਸੰਗਤ ਜਗ ਸਾਰ ਸਾਧੋ, ਸਤਸੰਗਤ ਜਗ ਸਾਰ ਰੇ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਹੈ, ਬਿਨ ਸੰਗਤ ਕਰਮ ਕਰੈ ਅਭਿਮਾਨੀ, ਕੱਢ ਪਾਣੀ ਚੀਕੜ ਪਾਵੈ ਗੋ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹੈ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਨੀਤਾ, ਮੈਲ ਖੋਈ ਕੋਟ ਅੱਗ ਹਰੇ, ਨਿਰਮਲ ਭਏ ਚੀਤਾ। ਕਬੀਰ ਸਾਹਿਬ ਕਹਿੰਦੇ ਆ, ਏਕ ਘੜੀ ਆਦੀ ਘੜੀ, ਆਦੀ ਹੂੰ ਤੇ ਆਦ, ਕਬੀਰਾ ਸੰਗਤ ਸਾਧ ਦੀ ਕੱਟੇ ਕੋਟ ਅਪਰਾਧ। ਕਬੀਰ ਸਾਹਿਬ ਕਹਿੰਦੇ ਆ, ਕਬੀਰਾ ਜਮਕਾ ਠੈਂਗਾ ਬੁਰਾ ਹੈ, ਉਹ ਨੀ ਸਹਿਆ ਜਾਏ, ਏਕ ਜੋ ਸਾਧੂ ਮੋਏ ਮਿਲਿਆ, ਤਿੰਨੋਂ ਲਿਆ ਬਚਾਏ। ਸਤਸੰਗ ਮਹਾਤਮਾ ਦਿਨ ਰਾਤ ਸਾਨੂੰ ਕਿਉਂ ਸੁਣਾਉਂਦੇ ਹੈ, ਕਿਉਂ ਇਤਨੀ ਮਿਹਨਤ ਕਰਦੇ ਹੈ, ਸੋਚ ਕੇ ਦੇਖੋ। ਸਿਰਫ ਉਹ ਸਾਡੇ ਫਾਇਦੇ ਵਾਸਤੇ ਹੈ, ਕਿਉਂਕਿ ਸਾਡਾ ਮਨ ਬੜਾ ਅਖੀਲਾ ਦੁਸ਼ਮਣ ਹੈ, ਬੜਾ ਇਮਕਾਰ ਹੈ, ਬੜਾ ਚੰਚਲ ਹੈ। ਇਸ ਨੂੰ ਕੋਈ ਨਾ ਕੋਈ ਉਂਗਲੀ ਲਾਉਂਦਾ ਹੀ ਰਹੇ, ਇਹਦੇ ਐਬ ਦੱਸਦਾ ਹੀ ਰਹੇ, ਤਾਂ ਇਹ ਮਾਲਕ ਦੀ ਤਰਫ ਤੁਰ ਸਕਦਾ, ਨਹੀਂ ਤਾਂ ਉੱਥੇ ਖੜ ਜਾਂਦਾ ਹੈ। ਨਾਮ ਦੇ ਬੂਟੇ ਲਾਏ ਉਸਨੇ, ਸਤਸੰਗ ਪਾਣੀ ਪਾ ਗਿਆ, ਦਰਦ ਨਿਵਾਰਨ ਦੁਖੀਆਂ ਵਾਲੇ, ਸੱਚਾ ਸਤਿਗੁਰੂ ਆ ਗਿਆ। ਧੰਨ ਧੰਨ ਕਿਰਪਾਲ ਪਿਆਰੇ, ਆਪਣੀ ਚਰਨੀ ਲਾ ਲਿਆ, ਪੰਚ ਸ਼ਬਦ ਦਾ ਰਸਤਾ ਦੱਸ ਕੇ, ਆਪਣੇ ਵਿੱਚ ਮਿਲਾ ਲਿਆ। ਉਹ ਸ਼ਬਦ ਦੇ ਤਾਰ ਕੇ ਆਉਂਦਾ ਹੈ, ਸਾਡੇ ਵਿਚਕਾਰ ਰਹਿੰਦਾ ਹੈ, ਜਿਹਨੂੰ ਉਹ ਚਾਹਵੇ ਲਿਜਾਵੇ, ਇਹ ਉਹਦੇ ਅਖਤਿਆਰ ਵਿੱਚ ਹੁੰਦਾ ਹੈ। ਅਸੀਂ ਉਹਦਾ ਧੰਨਵਾਦ ਉਦੋਂ ਹੀ ਕਰ ਸਕਦੇ ਹਾਂ ਜਦ ਆਪਣੀ ਆਤਮਾ ਨੂੰ ਮਨ ਇੰਦਰੀਆਂ ਦੇ ਕਾਟ ਤੋਂ ਉੱਪਰ ਲੈ ਜਾਈਏ, ਫਿਰ ਪਤਾ ਲੱਗਦਾ ਹੈ
ਕਿ ਇਨਸਾਨੀ ਜਾਮੇ ਅੰਦਰ ਕਿਸ ਤਰ੍ਹਾਂ ਭਗਵਾਨ ਛੁਪਿਆ ਹੋਇਆ ਹੈ। ਧੰਨ ਹੈ ਉਹ ਪਰਮਾਤਮਾ ਜੋ ਕਿਰਪਾਲ ਦੇ ਰੂਪ ਵਿੱਚ ਆਇਆ, ਆਪਣੀ ਪਛਾਣ ਦਿੱਤੀ, ਪੰਜ ਸ਼ਬਦ ਦਾ ਰਸਤਾ ਦੱਸ ਕੇ ਉਸਨੇ ਆਪਦੇ ਵਿੱਚ ਮਿਲਾਇਆ। ਸ਼ਬਦ ਤਾਂ ਇੱਕੋ ਹੀ ਹੈ ਜੋ ਸੱਚਖੰਡ ਤੋਂ ਉੱਠਦਾ ਹੈ, ਲੇਕਿਨ ਪੰਜ ਸ਼ਬਦ ਨੂੰ ਇਸ ਵਾਸਤੇ ਕਿਹਾ ਜਾਂਦਾ ਹੈ, ਪੰਜਾਂ ਮੰਜ਼ਿਲਾਂ ਵਿੱਚ ਦੀ ਗੁਜ਼ਰਦਾ ਹੈ। ਜਿਸ ਤਰ੍ਹਾਂ ਪਾਣੀ ਦਰਿਆ ਜਿਸ ਜਗ੍ਹਾ ਤੋਂ ਨਿਕਲਦਾ ਹੈ ਉਹਦੀ ਹੋਰ ਆਵਾਜ਼ ਹੈ, ਜਦ ਉਹ ਪੱਥਰਾਂ ਦੇ ਵਿੱਚ ਆ ਕੇ ਪਾਣੀ ਵੱਜਦਾ ਉਹਦੀ ਹੋਰ ਆਵਾਜ਼ ਹੋ ਜਾਂਦੀ ਹੈ, ਜਦ ਸਾਫ਼ ਜ਼ਮੀਨ 'ਤੇ ਆ ਜਾਂਦਾ ਉਹਦੀ ਕੋਈ ਹੋਰ ਆਵਾਜ਼ ਹੈ, ਜਦ ਉਹੀ ਦਰਿਆ ਸਮੁੰਦਰ ਵਿੱਚ ਜਾ ਕੇ ਪੈਂਦਾ ਉਹਦੀ ਕੋਈ ਹੋਰ ਆਵਾਜ਼ ਹੋ ਜਾਂਦੀ ਹੈ। ਇਸੇ ਤਰ੍ਹਾਂ ਪਾਣੀ ਇੱਕ ਹੈ, ਲੇਕਿਨ ਜੈਸੀ ਜਗ੍ਹਾ ਆਉਂਦੀ ਹੈ ਉਸੀ ਆਵਾਜ਼ ਬਦਲ ਲੈਂਦਾ ਹੈ। ਇਸੇ ਤਰ੍ਹਾਂ ਸ਼ਬਦ ਤਾਂ ਇੱਕ ਹੀ ਹੈ ਜੋ ਸੱਚਖੰਡ ਤੋਂ ਉੱਠਦਾ ਹੈ, ਸਾਡੇ ਮੱਥੇ ਦੇ ਪਿੱਛੇ ਧਨਕਾਰਾਂ ਦੇ ਰਿਹਾ ਹੈ, ਲੇਕਿਨ ਪੰਜਾਂ ਮੰਜ਼ਿਲਾਂ ਵੀ ਗੁਜ਼ਰਦਾ ਹੋਣ ਕਰਕੇ ਮਹਾਤਮਾ ਨੇ ਪੰਜ ਸ਼ਬਦ ਕਰਕੇ ਬਿਆਨ ਕੀਤਾ ਹੈ। ਮੁਸਲਮਾਨ ਮਹਾਤਮਾ ਨੇ ਪੰਜ ਕਲਮੇ ਕਰਕੇ ਬਿਆਨ ਕੀਤੇ ਹੈ। ਅਸੀਂ ਉਹਨਾਂ 'ਚ ਘਰੀ ਕਹਿੰਦੇ ਹਾਂ ਕਿ ਅਸੀਂ ਸਤਿਗੁਰਾਂ ਦੇ ਪਾਸ ਜਾਂਦੇ ਹਾਂ, ਜਾਂ ਅਸੀਂ ਨਾਮ ਲਿਆ ਹੈ, ਜਿੰਨਾ ਤੀਕਰ ਸਾਡੀਆਂ ਅੱਖਾਂ ਬੰਦ ਹੁੰਦੀਆਂ ਹੈ, ਜਦ ਅੱਖਾਂ ਖੁੱਲ੍ਹ ਜਾਂਦੀਆਂ ਹੈ, ਸਾਵਣ ਦਾ ਵਾਕ ਹੈ, ਫਿਰ ਸਾਨੂੰ ਪਤਾ ਲੱਗਦਾ ਹੈ ਕਿ ਨਾਮ ਕਿਸੇ ਨੇ ਦਇਆ ਕਰਕੇ ਸਾਨੂੰ ਦਿੱਤਾ ਹੈ ਔਰ ਉਹੀ ਦਇਆ ਕਰਕੇ ਸਾਨੂੰ ਆਪਣੇ ਪਾਸ ਬੁਲਾ ਰਿਹਾ ਹੈ। ਗੁਰੂ ਨਾਨਕ ਨੇ ਵੀ ਕਿਹਾ ਹੈ, ਜੀਆ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਉਹ ਪਰਮਾਤਮਾ ਖੁਦ ਹੀ ਇਹਨਾਂ ਜੀਵਾਂ ਨੂੰ ਪੈਦਾ ਕਰਦਾ ਹੈ ਜਿੱਥੇ ਉਹ ਮੁਨਾਸਿਬ ਸਮਝਦਾ ਹੈ। ਜੈਸੀ ਕਿਸੇ ਦੀ ਤੜਫ ਹੈ, ਜੈਸੀ ਕਿਸੇ ਦੀ ਲਗਨ ਹੈ, ਉੱਥੇ ਹੀ ਉਸ ਨੂੰ ਲਾ ਦਿੰਦਾ ਹੈ। ਜਿਨ੍ਹਾਂ ਨੂੰ ਦੁਨੀਆ ਪਿਆਰੀ ਹੈ, ਜਿਨ੍ਹਾਂ ਦਾ ਦੀਨ ਅਮਾਨ ਦੁਨੀਆ ਹੈ, ਉਹਨਾਂ ਨੂੰ ਦੁਨੀਆ ਵਿੱਚ ਲਾ ਦਿੰਦਾ ਹੈ। ਜਿਨ੍ਹਾਂ ਦੇ ਦਿਲ ਅੰਦਰ ਪਰਮਾਤਮਾ ਦੀ ਤੜਫ ਹੈ ਉਹਨਾਂ ਨੂੰ ਸਤਿਗੁਰੂ ਮਿਲਾ ਦਿੰਦਾ ਹੈ, ਆਪਣੀ ਸਾਧ ਸੰਗਤ ਦੇ ਵਿੱਚ ਲੈ ਆਉਂਦਾ ਹੈ। ਦੁਈ ਦਵੈਤ ਦਾ ਭੇਦ ਮਿਟਾ ਕੇ ਏਕੋ ਸ਼ਬਦ ਸਿਖਾ ਗਿਆ, ਦਰਦ ਨਿਵਾਰਨ ਦੁਖੀਆਂ ਵਾਲੇ ਸੱਚਾ ਸਤਿਗੁਰੂ ਆ ਗਿਆ। ਕਿਉਂ ਉਹਦਾ ਧੰਨਵਾਦ ਕਰਦੇ ਹਾਂ ਆਪਣੇ ਗੁਰੂ ਦੇਵ ਦਾ? ਕਿਉਂਕਿ ਅਸੀਂ ਹੀਰਖਾ ਦੇ ਵਿੱਚ ਸੜਦੇ ਹੁੰਦੇ ਹਾਂ। ਕਿਸ ਤਰ੍ਹਾਂ ਕੌਮਾਂ ਮਜ਼ਹਬਾਂ ਦਾ ਆਪਸਰੀ ਮੇਲ ਹੀਰਖਾ ਹੈ, ਲੜਾਈ ਹੈ, ਝਗੜਾ ਹੈ, ਇੱਕ ਦੂਸਰੀ ਕੌਮ ਦੂਸਰੇ ਨੂੰ ਬੁਰਾ ਭਲਾ ਕਹਿ ਰਹੀ ਹੈ, ਇੱਕ ਸਮਾਜ ਦੂਸਰੇ ਨੂੰ ਬੁਰਾ ਕਹਿ ਰਿਹਾ ਹੈ, ਲੇਕਿਨ ਜਦ ਸਤਿਗੁਰੂ ਨੂੰ ਅਸੀਂ ਅੰਦਰ ਪ੍ਰਗਟ ਕਰ ਲੈਂਦੇ ਹਾਂ, ਸਤਿਗੁਰੂ ਦੀ ਸਿੱਖਿਆ ਦੇ ਉੱਤੇ ਅਮਲ ਕਰ ਲੈਂਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਹੈ ਕਿ ਦੋਸਤ ਔਰ ਦੁਸ਼ਮਣ ਦੇ ਅੰਦਰ ਪਰਮਾਤਮਾ ਹੈ, ਗੁਰੂ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹੈ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਏ ਪਾਈ, ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਣ ਆਈ। ਹਰ ਥਾਰਾ ਅੱਖੀਆਂ ਵਿੱਚ ਸਮਾਇਆ ਹੈ, ਘਟ ਘਟ ਦੇ ਵਿੱਚ ਵਸਦਾ ਸੋਹਣਾ, ਵਿਰਲੇ ਨੇ ਹੀ ਪਾਇਆ ਹੈ। ਹੁਣ ਇਹ ਸ਼ਬਦ ਦੇ ਅੰਦਰ ਮੈਂ ਸੁਣੀ ਸੁਣਾਈ ਬਾਤ ਨਹੀਂ ਕਹਿ ਰਿਹਾ, ਮੈਂ ਆਪਣਾ ਹੀ ਤਜਰਬਾ ਬਿਆਨ ਕਰਦਾ ਹਾਂ, ਜੋ ਕੁਛ ਮੈਨੂੰ ਅਭਿਆਸ ਦੇ ਵਿੱਚੋਂ ਪ੍ਰਾਪਤ ਹੋਇਆ ਆਪਣੇ ਗੁਰੂ ਦੇਵ ਦੀ ਦਇਆ ਨਾਲ। ਮੈਂ ਆਪਣੇ ਗੁਰੂ ਦੇਵ ਨੂੰ ਹਮੇਸ਼ਾ ਸੋਹਣਾ ਕਹਿੰਦਾ ਸੀਗਾ। ਆਮ ਲੋਕ ਸਾਧੂ ਸੰਤ ਨੂੰ ਬਾਬਾ ਕਹਿੰਦੇ ਹੈ, ਹਿੰਦੁਸਤਾਨ 'ਚ ਰਿਵਾਜ਼ ਹੈ, ਅਗਰ ਕੋਈ ਕਿਸੇ ਦੇ ਮੰਗਣ ਉੱਠ ਜਾਵੇ ਉਹਨੂੰ ਵੀ ਬਾਬਾ ਕਹਿ ਦਿੰਦੇ ਹੈ, ਤਾਂ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਸੀਗਾ ਕਿ ਬਾਬਾ ਤਾਂ ਮੰਗਣ ਵਾਲਾ ਵੀ ਕਹਾ ਲੈਂਦਾ ਹੈ, ਗੁਰੂ ਸੋਹਣਾ ਹੁੰਦਾ ਹੈ। ਸੋਹਣੇ ਦੇ ਦਰਸ਼ਨ ਦੀ ਖਾਤਰ ਲੱਖਾਂ ਲੋਕ ਫਕੀਰ ਪਏ, ਡੇਰੇ ਵਿੱਚ ਜੰਗਲਾਂ ਲਾਏ,
ਸੁੱਕ ਕੇ ਮਿਸਲ ਹਰੀੜ ਪਏ, ਸੋਹਣੇ ਨੇ ਦਰਸ਼ਨ ਨਹੀਂ ਦਿੱਤਾ ਅਤੇ ਲੱਖਾਂ ਦਿਲ ਦਲਗੀਰ ਪਏ। ਗੁਰੂ ਅਰਜਨ ਦੇਵ ਜੀ ਨੇ ਵੀ ਕਿਹਾ ਕਿ ਸੱਜਣ ਮੁੱਖ ਅਨੂਪ ਅੱਠੇ ਪੈਰ ਨਿਹਾਲ ਸਾਂ, ਫਿਰਦਾ ਕਿਤੇ ਹਾਲ ਜੇ ਦਿੱਠਾ ਤਾਂ ਮਨ ਤਰਾਪਿਆ। ਸਵਾਮੀ ਜੀ ਮਹਾਰਾਜ ਨੇ ਵੀ ਕਿਹਾ ਕਿ ਮੰਨਦੇ ਹਾਂ ਕਿ ਦੁਨੀਆਂ ਦੇ ਵਿੱਚ ਹੂਰਾਂ ਪਰੀਆਂ, ਲੋਕਾਂ ਨੇ ਬੜੀਆਂ ਸੋਹਣੀਆਂ ਬਿਆਨ ਕੀਤੀਆਂ ਹੈ, ਲੇਕਿਨ ਗੁਰੂ ਜੋ ਹੈ ਉਹਦੀ ਖੂਬਸੂਰਤੀ ਬਿਆਨ ਕਰਨੀ ਬੜੀ ਔਖੀ ਹੈ। ਆਪ ਕਹਿੰਦੇ ਆ, ਮੇਰੇ ਗੁਰੂ ਕਾ ਕੋਈ ਸਰੂਪ ਦੇਖੇ ਹੋ ਜਾਏ ਹੂਰ ਪਰੰਦਰੀ। ਐਸੇ ਸੋਹਣੇ ਸਤਿਗੁਰ ਨੂੰ ਜਦ ਅਸੀਂ ਇੱਕ ਵਾਰ ਆਪਣੇ ਘੱਟ ਅੰਦਰ ਪ੍ਰਗਟ ਕਰ ਲੈਂਦੇ ਹਾਂ, ਦੁਨੀਆਂ ਦੀ ਕਿਸੇ ਵੀ ਚੀਜ਼ ਉੱਤੇ ਦਿਲ ਨਹੀਂ ਜਾਂਦਾ, ਕੋਈ ਦੁਨੀਆਂ ਦੀ ਚੀਜ਼ ਸਾਨੂੰ ਮੋਹ ਨਹੀਂ ਸਕਦੀ, ਕਿਉਂਕਿ ਉਸ ਜੈਸੀ ਕਿਸੇ ਅੰਦਰ ਕਸ਼ਿਸ਼ ਨਹੀਂ ਹੁੰਦੀ, ਉਸ ਜੈਸਾ ਕਿਸੇ ਅੰਦਰ ਪਿਆਰ ਨਹੀਂ ਹੁੰਦਾ, ਉਸ ਗੁਰੂ ਜੈਸਾ ਕੋਈ ਸੋਹਣਾ ਨਹੀਂ ਹੁੰਦਾ। ਬੁੱਲੇ ਨੂੰ ਉਹਦੇ ਭੈਣਾਂ ਭਰਾਵਾਂ ਨੇ ਪੁੱਛਿਆ ਕਿ ਤੇਰਾ ਗੁਰੂ ਕਿਹੋ ਜਿਹਾ ਹੈ? ਉਹ ਬੁੱਲਾ ਪਿਆਰ ਵਿੱਚ ਕਹਿਣ ਲੱਗਿਆ, ਜੇ ਕੋਈ ਦੇਖੇ ਬਾਹਰੋਂ ਅਨੈਤ ਨੂੰ ਤੇ ਗਲ ਵਿੱਚ ਲੀਰਾਂ ਪਾਈਆਂ, ਜੇ ਕੋਈ ਦੇਖੇ ਅੰਦਰੋਂ ਅਨੈਤ ਨੂੰ ਤੇ ਬਿਸਤੀ ਥੁੱਕਾਂ ਪਾਈਆਂ। ਅਗਰ ਕੋਈ ਬਾਹਰੋਂ ਦੇਖੇਗਾ ਤਾਂ ਉਹ ਇਨਸਾਨ ਹੀ ਹੈ, ਕੱਪੜੇ ਪਾਏ ਹੋਏ ਹੈ, ਲੇਕਿਨ ਅਗਰ ਅੰਦਰੋਂ ਕੋਈ ਜਾ ਕੇ ਦੇਖੇਗਾ ਤਾਂ ਉਹ ਬਿਹਸਤ 'ਚ ਵੀ ਨਹੀਂ ਥੁੱਕੇਗਾ ਕਿ ਬਿਹਸਤ ਦੇ ਅੰਦਰ ਕੀ ਹੈ ਬਈ, ਗੁਰੂ ਇਸੋ ਵੀ ਸੋਹਣਾ ਹੈ ਔਰ ਇਸੇ ਵੀ ਚੰਗਾ ਹੈ। ਮੁਸਲਮਾਨਾਂ ਦੇ ਅੰਦਰ ਸਜਦਾਂ ਦੀ ਬੜੀ ਇੱਜ਼ਤ ਹੁੰਦੀ ਹੈ, ਉੱਚੀ ਜਾਤੀ ਵਾਲੇ ਮੰਨਦੇ ਹੈ। ਹੁਣ ਬੁੱਲੇ ਸ਼ਾਹ ਤਾਂ ਸਜਦ ਸੀ, ਉਹਨਾਂ ਦਾ ਗੁਰੂ ਦੇਵ ਅਨੈਤ ਸ਼ਾਹ ਰਾਈ ਸੀ, ਰਾਈ ਨੀਚੀ ਜਾਤੀ ਵਾਲੇ ਨੂੰ ਮੁਸਲਮਾਨਾਂ ਵਿੱਚ ਮੰਨਿਆ ਗਿਆ ਹੈ, ਲੇਕਿਨ ਬੁੱਲੇ ਸ਼ਾਹ ਇਹ ਕਹਿੰਦਾ ਸੀਗਾ ਕਿ ਮੈਨੂੰ ਜਿਹੜਾ ਕੋਈ ਸੈਯਦ ਕਹੇਗਾ ਉਹਨੂੰ ਸਜ਼ਾ ਮਿਲੇਗੀ ਦਰਗਾਹ 'ਚ, ਅਗਰ ਮੈਨੂੰ ਕੋਈ ਰਾਈ ਕਹੇਗਾ ਤਾਂ ਉਹਨੂੰ ਬਿਹਸਤਾਂ ਦੇ ਵਿੱਚ ਜਗ੍ਹਾ ਮਿਲੇਗੀ। ਪ੍ਰੇਮੀ ਪ੍ਰੇਮ ਵਿੱਚ ਇਤਨਾ ਮਸਤ ਹੋ ਜਾਂਦਾ ਹੈ, ਆਪਣੇ ਆਪ ਨੂੰ ਭੁੱਲ ਜਾਂਦਾ ਹੈ, ਗੁਰੂ ਹੀ ਹਰ ਜਗ੍ਹਾ ਦਿਸਦਾ ਹੈ, ਉਹਦੀਆਂ ਅੱਖਾਂ ਦੇ ਵਿੱਚ ਇਸ ਤਰ੍ਹਾਂ ਸਮਾ ਜਾਂਦਾ ਹੈ, ਪਸ਼ੂ ਪੰਛੀ ਦੇ ਅੰਦਰ ਉਹਨੂੰ ਗੁਰੂ ਦੇਵ ਦਿਸਦਾ ਹੈ, ਦੋਸਤ ਔਰ ਦੁਸ਼ਮਣ ਦੇ ਅੰਦਰ ਆਪਣਾ ਹੀ ਗੁਰੂ ਦੇਵ ਦਿਸਦਾ ਹੈ। ਬੇਸ਼ੱਕ ਹਰ ਜਗ੍ਹਾ ਉਹ ਵਿਆਪਕ ਹੈ, ਹਰ ਘੱਟ ਦੇ ਅੰਦਰ ਹੈ, ਲੇਕਿਨ ਮਿਹਨਤੀ ਉਸ ਨੂੰ ਪ੍ਰਗਟ ਕਰ ਲੈਂਦੇ ਹੈ, ਉਹਨਾਂ ਦੀਆਂ ਅੱਖਾਂ ਦੇ ਵਿੱਚ ਸਮਾ ਜਾਂਦਾ ਹੈ। ਗੁਰੂ ਨਾਨਕ ਸਾਹਿਬ ਵੀ ਕਹਿੰਦੇ, ਜੱਗ ਮੇਂ ਉੱਤਮ ਕੱਢੀਏ ਵਿਰਲੇ ਕੇਈ ਕੇ, ਲੇਕਿਨ ਵਿਰਲੇ ਵਿਰਲੇ ਉਸ ਨੂੰ ਆਪ ਦੇ ਅੰਦਰ ਪ੍ਰਗਟ ਕਰ ਲੈਂਦੇ। ਗੁਰੂ ਨਾਨਕ ਸਾਹਿਬ ਕਹਿੰਦੇ, ਕੋਟਨ ਮੇਂ ਕੋ ਜੋ ਭਜਨ ਰਾਮ ਕੋ ਪਾਵੈ, ਕਰੋੜਾਂ ਦੇ ਵਿੱਚੋਂ ਇੱਕ ਅੱਧਾ ਹੁੰਦਾ ਹੈ ਜੋ ਉਸ ਨੂੰ ਆਪਣੇ ਅੰਦਰ ਪ੍ਰਗਟ ਕਰ ਲੈਂਦਾ ਹੈ, ਆਪਣੇ ਉੱਪਰ ਉਸ ਨੂੰ ਦਿਆਲੂ ਬਣਾ ਲੈਂਦਾ ਹੈ। ਦੁਨੀਆ ਦੇ ਸਭ ਇਲਮ ਛੁੜਾ ਕੇ ਏਕੋ ਸ਼ਬਦ ਸਿਖਾ ਗਿਆ, ਦਰਦ ਨਿਵਾਰਨ ਦੁਖੀਆਂ ਵਾਲੇ ਸੱਚਾ ਸਤਿਗੁਰੂ ਆ ਗਿਆ। ਮੇਰੇ ਪਾਸ ਬਹੁਤ ਸਾਰੇ ਹਜ਼ੂਰ ਦੇ ਜਾਣ ਤੋਂ ਬਾਅਦ ਸੰਗੀ ਆਏ, ਜਿਨ੍ਹਾਂ ਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਹੋਈਆਂ ਸਨ, ਕਿਤਾਬਾਂ ਦੇ ਬੜੇ ਹਵਾਲੇ ਦਿੱਤੇ, ਪੱਪੂ ਨੂੰ ਪਤਾ ਹੀ ਹੈ, ਲੇਕਿਨ ਮੈਂ ਇਹ ਕਹਿੰਦਾ ਰਿਹਾ ਕਿ ਦੇਖ ਬਈ, ਮੈਨੂੰ ਕੋਈ ਇਲਮ ਪੜ੍ਹ ਨਹੀਂ ਲਾਇਆ ਕਿਰਪਾਲ ਨੇ, ਮੈਨੂੰ ਅਭਿਆਸ ਕਰਨ ਲਾਇਆ ਸੀ, ਮੈਂ ਅੰਦਰ ਜਾਣਾ ਹੈ, ਮੈਨੂੰ ਸ਼ਾਂਤੀ ਹੈ, ਅਗਰ ਤੇਰੀ ਸਮਝ ਦੇ ਵਿੱਚ ਆਉਂਦਾ ਹੈ ਤੂੰ ਵੀ ਅੰਦਰ ਜਾ ਔਰ ਸ਼ਾਂਤੀ ਪ੍ਰਾਪਤ ਕਰ, ਤੈਨੂੰ ਫਿਰ ਪਤਾ ਲੱਗੇਗਾ ਅੰਦਰ ਜਾ ਕੇ ਕਿ ਕਿਰਪਾਲ ਕੀ ਤਾਕਤ ਸੀ। ਮਹਾਰਾਜ ਸਾਵਣ ਸਿੰਘ ਕਹਿੰਦੇ ਹੁੰਦੇ ਸੀ, ਤੁਸੀਂ ਅੰਦਰ ਜਾ ਕੇ ਦੇਖੋ ਜਿਨ੍ਹਾਂ ਦੀਆਂ ਕਿਤਾਬਾਂ ਦੁਨੀਆਂ 'ਤੇ ਮਸ਼ਹੂਰ ਹੈ, ਕਿਸ ਤਰ੍ਹਾਂ ਉਹ ਅੰਦਰ ਅਟਕੇ ਖੜ੍ਹੇ ਹੈ, ਕਿਸ ਤਰ੍ਹਾਂ ਕਾਲ ਨੂੰ ਹਿਸਾਬ ਕਿਤਾਬ ਦੇ ਰਹੇ ਹੈ। ਮਹਾਰਾਜ ਕਿਰਪਾਲ ਸਿੰਘ ਵੀ ਕਹਿੰਦੇ ਹੁੰਦੇ ਸੀ, ਕਿਤਾਬ ਲਿਖਣੀ ਮਨ ਬੁੱਧੀ ਦਾ ਕੰਮ ਹੈ। ਉਹ ਕਹਿੰਦੇ ਸੀ,
ਇਹ ਕੋਈ ਸਬੂਤ ਨਹੀਂ ਕਿ ਇਸਨੇ ਬੜੀਆਂ ਕਿਤਾਬਾਂ ਲਿਖੀਆਂ ਹੈ, ਇਸਦਾ ਪਰਦਾ ਖੁੱਲਿਆ ਹੋਏਗਾ ਜਾਂ ਇਸਨੂੰ ਪਰਮਾਤਮਾ ਮਿਲਿਆ ਹੋਏਗਾ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਨਾਨਕ ਕਾਗਜ਼ ਲੱਖ ਮਣਾ, ਪੜ ਪੜ ਕੀ ਚਾਹ ਪਾਓ, ਮੱਸੂ ਤੋਟ ਨਾ ਆਵੀ, ਲੇਖਣ ਪਾਉਣ ਚਲਾਓ, ਭੀ ਤੇਰੀ ਕੀਮਤ ਨਾ ਪਵੇ, ਹੌਂਕੇ ਵਡਾ ਖਾਨਾ। ਕਿਉਂਕਿ ਅਗਰ ਕੋਈ ਸੱਚੇ ਤੋਂ ਸੱਚਾ ਗ੍ਰੰਥ ਹੈ, ਵੇਦ ਹੈ ਜਾਂ ਸ਼ਾਸਤਰ ਹੈ, ਉਹ ਇਨਸਾਨ ਦਾ ਜਾਮਾ ਹੈ, ਇਨਸਾਨ ਖੁਦ ਹੈ। ਸਾਰੇ ਧਰਮ ਆਪਣੇ ਆਪ ਨੂੰ ਪਛਾਣਨ 'ਤੇ ਜ਼ੋਰ ਦਿੰਦੇ ਹੈ, ਔਰ ਇਹ ਵੇਦ ਪੜ੍ਹਨ ਵਾਸਤੇ ਪਰਮਾਤਮਾ ਨੇ ਸਾਨੂੰ ਇਸ ਮੰਡਲ 'ਤੇ ਭੇਜਿਆ। ਔਰ ਅਗਰ ਅਸੀਂ ਇਸ ਵੇਦ ਨੂੰ 6 ਫੁੱਟ ਦੇ ਨੂੰ ਨਹੀਂ ਪੜ੍ਹਦੇ, ਨਹੀਂ ਸਮਝਦੇ, ਤਾਂ ਉਹ ਪਰਮਾਤਮਾ ਨੇ ਜੋ ਸਾਨੂੰ ਮੌਕਾ ਦਿੱਤਾ ਹੁੰਦਾ ਹੈ, ਉਹ ਅਸੀਂ ਇੱਥੋਂ ਖੋ ਜਾਂਦੇ ਹਾਂ। ਹਜ਼ੂਰ ਮਹਾਰਾਜ ਕਹਿੰਦੇ ਹੁੰਦੇ ਸੀਗੇ ਕਿ ਮੈਂ ਕੋਈ ਪੜ੍ਹੇ ਪੜ੍ਹਾਉਣ ਨੂੰ ਬੁਰਾ ਨਹੀਂ ਕਹਿੰਦਾ ਗਾ, ਉਹ ਕਹਿੰਦੇ ਹੁੰਦੇ ਸੀਗੇ ਅਗਰ ਕੋਈ ਕਮਾਈ ਵਾਲਾ ਪੜ੍ਹਿਆ ਲਿਖਿਆ ਹੈ ਤਾਂ ਉਹਦੇ ਗਲ ਅੰਦਰ ਵਿੱਦਿਆ ਫੁੱਲਾਂ ਦਾ ਹਾਰ ਹੈ, ਪੜ੍ਹਿਆ ਲਿਖਿਆ ਕਈ ਤਰੀਕਿਆਂ ਦੇ ਨਾਲ ਅੱਛੇ ਤਰੀਕੇ ਨਾਲ ਵੀ ਸਾਨੂੰ ਸਮਝਾ ਸਕਦਾ ਹੈ। ਮਹਾਤਮਾ ਪੜ੍ਹਨ ਦੇ ਨਾਲ ਚੜ੍ਹਨ 'ਤੇ ਵੀ ਜ਼ੋਰ ਦਿੰਦੇ ਹੈ, ਉਹ ਕਹਿੰਦੇ ਆ ਵੀ ਪੜ੍ਹਨ ਨਾਲ ਤੁਹਾਡਾ ਮਕਸਦ ਪੂਰਾ ਨਹੀਂ ਹੋਏਗਾ, ਪੜ੍ਹਨ ਨਾਲ ਤੁਹਾਨੂੰ ਜਾਣਕਾਰੀ ਮਿਲ ਜਾਏਗੀ, ਲੇਕਿਨ ਮਿਹਨਤ ਵੀ ਕਰਨੀ ਹੈ। ਪੜ੍ਹਨਾ ਇਸ ਤਰ੍ਹਾਂ ਹੈ ਜਿਵੇਂ ਕਿਸੇ ਬਰਤਨ ਨੂੰ ਅਸੀਂ ਸਾਫ਼ ਕਰਨਾ ਹੈ ਕੋਈ ਵਸਤੂ ਪਾਉਣ ਵਾਸਤੇ, ਅਗਰ ਅਸੀਂ ਉਹਦੇ ਵਿੱਚ ਵਸਤੂ ਨਾ ਪਾਈਏ ਤਾਂ ਬਰਤਨ ਸਾਫ਼ ਕਰੇ ਦਾ ਵੀ ਕੀ ਫਾਇਦਾ ਹੋ ਸਕਦਾ ਹੈ? ਉਹ ਸਾਰੀ ਜ਼ਿੰਦਗੀ ਬਰਤਨ ਹੀ ਮਾਂਜਦੇ ਨਹੀਂ ਰਹਿਣਾ ਚਾਹੀਦਾ, ਉਸ ਦੇ ਅੰਦਰ ਕੋਈ ਵਸਤੂ ਵੀ ਪਾਉਣੀ ਹੈ। ਸੰਤ ਮਹਾਤਮਾ ਜਦ ਵੀ ਇਸ ਮੰਡਲ ਦੇ ਉੱਤੇ ਆਉਂਦੇ ਹੈ, ਜਦ ਵੀ ਉਹ ਸ਼ਬਦ ਨਾਮ ਦਾ ਦਾਨ ਦਿੰਦੇ ਹੈ, ਸਾਨੂੰ ਮਿਹਨਤ 'ਤੇ ਜ਼ੋਰ ਦਿੰਦੇ ਹੈ, ਉਹ ਕਹਿੰਦੇ ਆ ਮਿਹਨਤ ਕਰੋ, ਅੰਦਰ ਚੱਲੋ, ਦੇਖੋ ਕਿ ਪਰਮਾਤਮਾ ਨੇ ਤੁਹਾਡੇ ਅੰਦਰ ਕੀ ਰਚਨਾ ਰਚੀ ਹੈ, ਕੀ ਸਮਾਨ ਤੁਹਾਡੇ ਵਾਸਤੇ ਰੱਖਿਆ ਹੈ। ਦਾਸ ਅਜਾਇਬ ਅਰਜਾ ਕਰਦਾ, ਸੁਣ ਕਿਰਪਾਲ ਪਿਆਰਿਆ, ਦਰ ਤੇਰੇ ਤੇ ਠੱਠੇ ਆ ਕੇ ਰੱਖੀ ਲਾਜ ਦਤਾਰਿਆ। ਜਿੰਨਾ ਚਿਕਰ ਸਾਡਾ ਪੜਦਾ ਨਹੀਂ ਖੁੱਲਦਾ ਗਾ, ਅਸੀਂ ਆਪਣੇ ਪੂਰਨ ਗੁਰਦੇਵ ਨੂੰ ਪਛਾਣ ਨਹੀਂ ਸਕਦੇ ਹੁੰਦੇ, ਉਹਨਾਂ ਚਿਕਰ ਅਸੀਂ ਹੰਕਾਰ ਕਰਦੇ ਹਾਂ ਕਿ ਗੁਰੂ ਕੀ ਜਾਣਦਾ ਹੈ, ਮੈਂ ਗੁਰੂ ਤੋਂ ਸਿਆਣਾ ਹੈ। ਲੇਕਿਨ ਜਦ ਪੜਦਾ ਖੁੱਲ੍ਹ ਜਾਂਦਾ ਹੈ, ਉਹਦੀ ਤਾਕਤ ਦਾ ਜਦੋਂ ਸਾਨੂੰ ਥਾਹ ਨਹੀਂ ਆਉਂਦਾ ਗਾ, ਸੱਚੇ ਅਰਥਾਂ ਵਿੱਚ ਉਸਨੂੰ ਜਦ ਪ੍ਰਗਟ ਕਰ ਲੈਂਦੇ ਹਾਂ, ਫਿਰ ਹੀ ਅਸੀਂ ਉਹਦੇ ਦਰ ਦੇ ਉੱਤੇ ਟਹਿ ਜਾਂਦੇ ਹਾਂ ਕਿ ਸਾਡੀ ਲਾਜ ਤੇਰੇ ਹੱਥ ਵਿੱਚ ਹੈ, ਤੂੰ ਹੀ ਸਾਡੀ ਲਾਜ ਰੱਖ ਸਕਦਾ ਹੈ। ਸ਼ਿਸ਼ ਨੂੰ ਸੱਚੇ ਅਰਥਾਂ 'ਚ ਪਤਾ ਹੁੰਦਾ ਹੈ ਕਿ ਮੈਂ ਕਿਸੇ ਬਾਗ ਦੀ ਮੂਲੀ ਨਹੀਂ, ਜਿਵੇਂ ਅਸਮਾਨ ਇਸ ਗੁਰੂ ਦੇ ਹੱਥ ਵਿੱਚ ਹੈ, ਇਹ ਹਿਲਾ ਸਕਦਾ ਹੈ, ਇਹ ਜੋ ਚਾਹੇ ਕਰ ਸਕਦਾ ਹੈ, ਮੇਰੇ ਨੱਕ ਵਿੱਚ ਨੱਥ ਹੈ, ਹੱਥ ਵਿੱਚ ਗੁਰੂ ਦੇ ਹੈ, ਮੈਂ ਇੱਕ ਕਾਠ ਦੀ ਪੁਤਲੀ ਹੈ, ਇਹ ਮੈਨੂੰ ਜੋ ਖੇਲ ਖਿਲਾਵੇ ਖਿਲਾ ਸਕਦਾ ਹੈ। ਜਿਸ ਟਾਈਮ ਮੈਂ ਸ਼ਬਦ ਬੋਲਿਆ ਸੀ ਆਪਣੇ ਗੁਰੂ ਦੇਵ ਅੱਗੇ, ਮੇਰੀਆਂ ਲੱਤਾਂ ਕੰਬਦੀਆਂ ਸਨ, ਮੇਰੀਆਂ ਅੱਖਾਂ 'ਚੋਂ ਪਾਣੀ ਆ ਰਿਹਾ ਸੀਗਾ ਕਿ ਮੈਂ ਤੇਰੇ ਦਰ 'ਤੇ ਡਟਾ ਹੈ, ਮੇਰੀ ਲਾਜ ਤੇਰੇ ਹੱਥ ਵਿੱਚ ਹੈ, ਕਾਲ ਬੜੀ ਤਾਕਤ ਹੈ, ਅਗਰ ਤੂੰ ਲਾਜ ਨਾ ਰੱਖੀ ਹੋਰ ਕੌਣ ਹੈ ਮੇਰੀ ਲਾਜ ਰੱਖਣ ਵਾਲਾ। ਕਬੀਰ ਦੀ ਸਤਨਾਮ ਕਹਿਣ 'ਤੇ ਲਾਜ ਰੱਖੀ, ਸਤ ਕਰਤਾਰ ਕਹਿਣ 'ਤੇ ਗੁਰੂ ਨਾਨਕ ਦੀ ਲਾਜ ਰੱਖੀ, ਕਬੀਰ ਨੇ ਸਤਨਾਮ ਕਿਹਾ, ਔਰ ਅਜਾਇਬ ਦੀ ਲਾਜ ਧੰਨ ਕਿਰਪਾਲ ਕਹਿਣ 'ਤੇ ਰੱਖੀ। ਕਬੀਰ ਸਾਹਿਬ ਇੱਕ ਛੋਟੀ ਜਾਤੀ ਅੰਦਰ ਕਾਂਸ਼ੀ ਦੇ ਵਿੱਚ ਪੈਦਾ ਹੋਏ ਸਨ, ਉਸ ਵਕਤ ਦੇ ਪੰਡਿਤ ਪੁਜਾਰੀ ਲੋਕ ਉਸ ਦੀ ਮੁਖਾਲਫਤ ਕਰਦੇ ਸਨ, ਉਹਨਾਂ ਨੇ ਚਿੱਠੀਆਂ ਲਿਖ ਕੇ ਬਾਹਰ ਭੇਜ ਦਿੱਤੀਆਂ।
ਕਿ ਕਬੀਰ ਸਾਹਿਬ ਦੇ ਭੰਡਾਰਾ ਹੈ, ਬਹੁਤ ਸਾਰੇ ਲੋਕ ਭੰਡਾਰਾ ਖਾਣ ਵਾਸਤੇ ਆ ਗਏ। ਉਹਨਾਂ ਨੂੰ ਪਤਾ ਸੀਗਾ ਕਿ ਇਹ ਕਿੱਥੋਂ ਅੰਨ ਪਾਣੀ ਖਵਾਏਗਾ, ਇਹ ਕਿੱਥੋਂ ਦੇਵੇਗਾ। ਜਦ ਇਤਨੇ ਸਾਰੇ ਆਏ ਲੋਈ ਜੋ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰਦੀ ਹੁੰਦੀ ਸੀਗੀ, ਸੇਵਾ ਦੇ ਵਿੱਚ ਘਬਰਾਈ ਕਿ ਇੰਨੇ ਲੋਕਾਂ ਨੂੰ ਅੰਨ ਪਾਣੀ ਕਿੱਥੋਂ ਦੇਵਾਂਗੇ। ਕਬੀਰ ਸਾਹਿਬ ਕਹਿਣ ਲੱਗੇ ਕਿ ਦੇਖ, ਘਬਰਾਉਣ ਦੀ ਕਿਹੜੀ ਲੋੜ ਹੈ, ਇਹ ਤੌੜੀ ਪਈ ਹੈ, ਇਸ ਦੇ ਉੱਪਰ ਕੱਪੜਾ ਪਾ ਦੇ, ਸਭ ਨੂੰ ਦੇਈ ਜਾ। ਸਾਰੀ ਦੁਨੀਆ ਖਾ ਖਾ ਕੇ ਚਲੀ ਗਈ, ਧੰਨ ਕਬੀਰ ਧੰਨ ਕਬੀਰ ਕਹਿੰਦੇ ਗਏ, ਲੇਕਿਨ ਉਹਨਾਂ ਦਾ ਉਹ ਭੰਡਾਰਾ ਮੁੱਕਿਆ ਨਹੀਂ ਸੀ। ਹਾਲਾਂਕਿ ਕੋਈ ਭੰਡਾਰੇ ਦੀ ਤਿਆਰੀ ਨਹੀਂ ਸੀ। ਜਦ ਲੋਕ ਕਬੀਰ ਦੀ ਵਡਿਆਈ ਕਰਨ ਲੱਗੇ ਤਾਂ ਕਬੀਰ ਸਾਹਿਬ ਕੀ ਕਹਿੰਦਾ ਹੈ, ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣਾ ਕੁਛ ਹਰ ਕੀਓ, ਭਇਓ ਕਬੀਰ ਕਬੀਰ। ਇਸੇ ਤਰ੍ਹਾਂ ਗੁਰੂ ਨਾਨਕ ਦੇ ਪਾਸ ਸਿੱਧ ਆਏ, ਦੰਦ ਜਾੜਾਂ ਕੱਢ ਕੇ ਮੂੰਹ ਵਾਲੇ ਵਰਗਾ ਕਰਕੇ ਆ ਗਏ ਕਿ ਦੇਖੀਏ ਕੈਸਾ ਖਾਣਾ ਦੇਵੇਗਾ। ਗੁਰੂ ਨਾਨਕ ਭਾਈ ਲਹਿਣੇ ਨੂੰ, ਜੋ ਬਾਅਦ ਮੇਂ ਅੰਗਦ ਬਣਿਆ, ਕਹਿਣ ਲੱਗੇ, ਬਈ ਦੇਖ, ਇਹਨਾਂ ਵਿਚਾਰਿਆਂ ਨੇ ਇਤਨੀ ਖੇਚੜਾ ਕੀਤੀ ਹੈ, ਦੰਦ ਜੜ੍ਹਾਂ ਕੱਢੇ ਹੈ, ਇਹਨਾਂ ਨੂੰ ਇਹੋ ਜਿਹਾ ਖਾਣਾ ਦੇ ਜਿਹਦੇ ਨਾਲ ਇਹਨਾਂ ਨੂੰ ਤਕਲੀਫ ਨਾ ਹੋਏ। ਆਪ ਉੱਪਰ ਦਰਖਤ ਦੀ ਤਰਫ ਝਾਕੇ ਕਹਿਣ ਲੱਗੇ, ਬਈ ਤੂੰ ਦੇਖ ਤਾਂ ਸਹੀ, ਆਹ ਮਠਿਆਈਆਂ ਹੀ ਹੈ। ਲਹਿਣੇ ਨੇ ਉੱਪਰ ਚੜ੍ਹ ਕੇ ਮਾੜਾ ਜਿਹਾ ਦਰਖਤ ਹਿਲਾਉਣ ਦੀ ਦੇਰ ਸੀ, ਥੱਲੇ ਮਠਿਆਈਆਂ ਦੇ ਥਾਲ ਲੱਗ ਗਏ। ਕਹਿੰਦੇ ਵੀ ਖਾਓ, ਕੀ ਸੀ ਉਦੋਂ ਹਲਵਾ, ਅੱਜ ਉਹ ਸਿੱਖਾਂ ਦੇ ਅੰਦਰ ਚੱਲਿਆ ਹੈ, ਆਪਾਂ ਵੀ ਗਰੁੱਪ 'ਚ ਇੱਕ ਦਿਨ ਬਣਾਉਂਦੇ ਹੁੰਦੇ ਹਾਂ, ਅਤੇ ਉਸ ਵਕਤ ਦਾ ਚੱਲਿਆ ਹੈ, ਸਿਧਾਂਤ ਦੇ ਵਾਸਤੇ ਗੁਰੂ ਨਾਨਕ ਦੇਵ ਨੇ ਬਣਾਇਆ ਸੀ। ਭਾਈ ਗੁਰਦਾਸ ਨੇ ਉਸ ਵੇਲੇ ਦਾ ਨਕਸ਼ਾ ਖਿੱਚ ਕੇ ਲਿਖਿਆ ਹੈ, ਕਿੱਕਰਾਂ ਤੋਂ ਮਠਿਆਈਆਂ ਚੜ੍ਹਵਾਈਆਂ ਮੇਰੇ ਸਤਿਗੁਰੂ ਨੇ, ਖਾਰਾ ਜਲ ਚਰਨ ਛੋਏ ਮਿੱਠਾ ਹੋਏ ਜਾਮਦਾ, ਬੇਰੀ ਹੇਠ ਬੈਠੇ ਗੁਰੂ ਬੇਰੀ ਵੀ ਨਿਹਾਲ ਹੋਈ, ਰੀਠੇ ਬਨੀ ਡਿੱਠਿਆਂ ਕੌੜਾ ਰੀਠਾ ਮਿੱਠਾ ਹੋਏ ਜਾਮਦਾ, ਅੱਕਾਂ ਦੀਆਂ ਕੁੱਕੜੀਆਂ ਤਾਂ ਦੇਖ ਕੇ ਨਿਹਾਲ ਹੋਈਆਂ, ਅੰਬ ਤੇ ਅਨਾਰ ਮਰਦਾਨਾ ਤੋੜ ਖਾਮਦਾ, ਪਸ਼ੂ ਤੇ ਪ੍ਰੇਤ ਦੈਂਤ ਤਾਰੇ ਪੂਰੇ ਸਤਿਗੁਰੂ ਨੇ, ਬੰਦਾ ਕਿਉਂ ਨਾ ਤਰੇ ਜੋ ਸ਼ਰਨ ਚੱਲਾ ਆਉਂਦਾ। ਅਜਾਇਬ ਦੀ ਕਿਸ ਤਰ੍ਹਾਂ ਲਾਜ ਰੱਖੀ, ਇਹ ਬੜੀ ਦਿਲਚਸਪ ਕਹਾਣੀ ਹੈ। ਮੈਂ ਦਿਨ ਰਾਤ ਕਿਰਪਾਲ ਦੀ ਯਾਦ ਵਿੱਚ ਲੱਗਿਆ ਹੋਇਆ ਸੀ। ਪ੍ਰੇਮੀ ਕਹਿਣ ਲੱਗੇ ਕਿ ਭੰਡਾਰਾ ਮਨਾਉਣਾ ਹੈ, ਮੈਂ ਆਖਿਆ ਵੀ ਮਨਾ ਲਓ, ਲੇਕਿਨ ਕਿਸੇ ਨੂੰ ਕਹਿਣਾ ਨਹੀਂ ਵੀ ਅਸੀਂ ਭੰਡਾਰਾ ਮਨਾਉਂਦੇ ਹਾਂ, ਲੋਕਾਂ ਨੂੰ ਇਹ ਕਹੋ ਵੀ ਆਓ ਖਾਓ। ਹੁਣ ਇਹ ਸਭ ਸਾਡੇ ਪਾਠੀ ਜੀ ਹੋਰ ਸਾਰੇ ਪਰੇਸ਼ਾਨ ਕਿ ਇਹ ਕੀ ਬੋਲਦੇ ਹੈ। ਮੈਂ ਕਿਹਾ ਕਿ ਇਹ ਸਭ ਗੁਰੂ ਦਾ ਕੰਮ ਹੈ, ਆਪਣਾ ਨਹੀਂ। ਮੈਂ ਹੁਣ ਵੀ ਇਹਨਾਂ ਨੂੰ ਕਹਿਣਾ ਹੁੰਦਾ, ਤੁਸੀਂ ਬਰਤਨ ਧੋ ਕੇ ਰੱਖ ਦਿਓ, ਸੁਬਾਹ ਨੂੰ ਭਰੇ ਹੋਣਗੇ, ਇਹ ਕਿਰਪਾਲ ਦੀ ਤਾਕਤ ਹੈ। ਸਭ ਪੈ ਗਏ, ਲੇਕਿਨ ਜਦ ਅੱਧੀ ਰਾਤ ਦਾ ਟਾਈਮ ਸੀ, ਇੱਕ ਟਰੱਕ ਆਇਆ ਜਿਸ ਦੇ ਉੱਪਰ ਜਿਸ ਜਿਸ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਸੀ, ਦਾਲਾਂ ਆਟਾ ਸਬਜ਼ੀ ਘੀ ਹਰ ਚੀਜ਼ ਉਸਦੇ ਉੱਪਰ ਸੀ। ਇਹ ਕਾਫੀ ਸਾਲਾਂ ਦੀ ਬਾਤ ਹੈ, ਲੇਕਿਨ ਹਾਲ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਕੌਣ ਇੱਥੇ ਅੰਨ ਪਾਣੀ ਦੇ ਗਿਆ
ਔਰ ਕੌਣ ਰੱਖ ਗਿਆ? ਉਹ ਕੌਣ ਸੀ ਬਈ? ਮੇਰਾ ਪਿਆਰਾ ਗੁਰੂ ਸੀ ਜਿਸ ਨੇ ਮੇਰੀ ਲਾਜ ਰੱਖੀ, ਕਿਉਂਕਿ ਮੈਂ ਉਹਦੇ ਭਰੋਸੇ 'ਤੇ ਇਹਨਾਂ ਲੋਕਾਂ ਨੂੰ ਕਿਹਾ ਸੀ ਕਿ ਤੁਸੀਂ ਬਰਤਨ ਅਗਰ ਧੋ ਕੇ ਰੱਖ ਦਿਓਗੇ ਤਾਂ ਸੁਬਾਹ ਨੂੰ ਭਰੇ ਪਏ ਹੋਣਗੇ। ਹਜ਼ੂਰ ਆਪਣੀ ਜ਼ਿੰਦਗੀ ਅੰਦਰ ਹਮੇਸ਼ਾ ਇਹ ਕਹਿੰਦੇ ਰਹੇ ਬਈ ਦੇਣ ਵਾਲੇ ਦਾ ਕੀ ਕਸੂਰ ਹੈ, ਸਵਾਲ ਤਾਂ ਲੈਣ ਵਾਲੇ ਦਾ ਹੈ, ਉਹ ਦੇਣ ਵਾਸਤੇ ਆਏ। ਜਿੰਨੀ ਜਿੰਨੀ ਕਿਸੇ ਦੀ ਗ੍ਰਹਿਣ ਸ਼ਕਤੀ ਸੀ ਉਤਨਾ ਉਤਨਾ ਉਸ ਤੋਂ ਪ੍ਰਾਪਤ ਕੀਤਾ। ਉਹਨੇ ਝੋਲੀਆਂ ਭਰ ਕੇ ਲੁਟਾਈਆਂ, ਭਾਗਾਂ ਵਾਲੇ ਲੁੱਟ ਕੇ ਲੈ ਗਏ। ਇਸੇ ਤਰ੍ਹਾਂ ਹੀ ਮੇਰੀ ਉਸਨੇ ਝੋਲੀ ਭਰੀ ਔਰ ਮੇਰੀ ਵੀ ਡਿਊਟੀ ਉਹ ਝੋਲੀ ਭਰਨ ਦੇ ਉੱਤੇ ਲਾ ਗਿਆ ਹੈ। ਮੈਂ ਦੱਸਦਾ ਹੁੰਦਾ ਹੈ ਕਿ ਇਹ ਕਿਰਪਾਲ ਦੀ ਮੌਜ ਜੋ ਅਜਾਇਬ ਦੇ ਰੂਪ ਵਿੱਚ ਵਰਤ ਰਹੀ ਹੈ, ਇਹ ਵੀ ਦੇਣਾ ਹੀ ਜਾਣਦੀ ਹੈ ਔਰ ਇਸ ਦੀ ਡਿਊਟੀ ਵੀ ਕਿਰਪਾਲ ਨੇ ਦੇਣ 'ਤੇ ਲਾਈ ਹੈ। ਜਿਨ੍ਹਾਂ ਦੇ ਭਾਗ ਹੋਣਗੇ ਉਹ ਲੈ ਜਾਣਗੇ, ਜੈਸੀ ਜੈਸੀ ਕਿਸੇ ਦੀ ਗ੍ਰਹਿਣ ਸ਼ਕਤੀ ਹੈ ਉਤਨਾ ਉਤਨਾ ਪ੍ਰਾਪਤ ਕਰ ਜਾਣਗੇ। ਮੈਨੂੰ ਕਈ ਥਾਵਾਂ ਤੋਂ ਕਈ ਪ੍ਰੇਮੀਆਂ ਨੇ ਪੱਤਰ ਵੀ ਭੇਜੇ, ਕਈਆਂ ਨੇ ਟੇਪ ਵੀ ਭੇਜੀ ਕਿ ਤੁਹਾਨੂੰ ਅਗਰ ਲੰਗਰ 'ਚ ਜ਼ਰੂਰਤ ਹੈ ਤਾਂ ਅਸੀਂ ਰਾਜਸਥਾਨ ਪੈਸੇ ਭੇਜੀਏ। ਮੈਂ ਇਹ ਕਹਿਣਾ ਹੁੰਦਾ ਕਿ ਜਿੱਦਾਂ ਮੇਰਾ ਲੰਗਰ ਹੋਇਆ ਉਹਦੇ ਭੇਜ ਦਿਓ, ਇਹ ਤਾਂ ਲੰਗਰ ਕਿਰਪਾਲ ਦਾ ਹੈ, ਮੇਰੇ ਗੁਰੂ ਦੇਵ ਦਾ ਹੈ, ਇਸ ਦਾ ਉਸ ਨੂੰ ਫਿਕਰ ਹੈ, ਜਿਵੇਂ ਉਹਦੀ ਮਰਜ਼ੀ ਹੈ ਚਲਾਵੇ। ਤੋ ਮੇਰਾ ਕਹਿਣ ਦਾ ਭਾਵ ਇਸ ਸ਼ਬਦ ਦਾ ਇਤਨਾ ਹੀ ਹੈ ਕਿ ਉੱਚੇ ਭਾਗ ਹੋਣ ਤੋ ਐਸੀ ਦਾਤ ਕਰਨ ਵਾਲਾ ਗੁਰੂ ਮਿਲੇ, ਉਦੋਂ ਉੱਚੇ ਭਾਗ ਹੋਣ, ਅਸੀਂ ਐਸੇ ਗੁਰੂ ਦਾ ਹੁਕਮ ਮੰਨ ਕੇ ਕਮਾਈ ਕਰੀਏ। ਸੋ ਸਾਡਾ ਫਰਜ਼ ਬਣਦਾ ਹੈ ਕਿ ਸਾਨੂੰ ਕਿਰਪਾਲ ਦੇ ਰੂਪ ਵਿੱਚ ਉਹ ਭਗਵਾਨ ਮਿਲਿਆ, ਉਸ ਭਗਵਾਨ ਨੇ ਜੋ ਹੁਕਮ ਦਿੱਤਾ ਹੈ ਉਸ ਨੂੰ ਮੰਨੀਏ, ਕਮਾਈ ਕਰੀਏ, ਮਿਹਨਤ ਕਰੀਏ ਔਰ ਅੰਦਰ ਜਾਈਏ, ਦੇਖੀਏ ਕਿ ਸਾਡਾ ਗੁਰੂ ਦੇਵ ਸਾਡੀ ਕਿਸ ਤਰ੍ਹਾਂ ਇੰਤਜ਼ਾਰ ਵਾਸਤੇ ਖੜ੍ਹਾ ਹੈ, ਕਿਸ ਤਰ੍ਹਾਂ ਉਹ ਸਾਡਾ ਸਵਾਗਤ ਕਰਨ ਵਾਸਤੇ ਖੜ੍ਹਾ ਹੈ। ਮੇਰੇ ਕੁਛ ਮਿੱਤਰੋ ਕੀ ਇਹ ਇੱਛਾ ਹੈ, ਮੇਰੇ ਕੁਛ ਮਿੱਤਰ ਬਹੁਤ ਸ਼ਾਂਤ ਔਰ ਅਭਿਆਸੀ ਜ਼ਿੰਦਗੀ ਬਤੀਤ ਕਰਨਾ ਚਾਹਤੇ, ਇਸ ਲਈ ਉਹਨੇ ਆਪਣਾ ਜੋ ਦੁਨੀਆਦਾਰੀ ਕਾ ਕਾਮ ਥਾ ਵੋ ਛੋੜ ਕਰਕੇ ਅਬ ਆਪਣੇ ਉਹ ਘਰ ਪੇ ਰਹਿਤੇ ਬਹੁਤ ਸ਼ਾਂਤ ਜ਼ਿੰਦਗੀ ਬਿਤਾਤੇ ਔਰ ਜ਼ਿਆਦਾਤਰ ਸਮੇਂ ਅਭਿਆਸ ਕੇ ਅੰਦਰ ਲਗਾਤੇ ਔਰ ਗੁਰੂ ਕੇ ਸਾਥ ਜੋ ਅੰਤਰੀ ਰਿਸ਼ਤਾ ਹੈ ਉਸਕੇ ਅੰਦਰ ਆਗੇ ਕਾਮਯਾਬ ਹੋਣੇ ਕੀ ਕੋਸ਼ਿਸ਼ ਕਰਤੇ। ਲੇਕਿਨ ਇਸਕਾ ਮਤਲਬ ਯੇ ਵੀ ਹੈ ਕਿ ਅਬ ਉਨਕੇ ਪਾਸ ਇਤਨੇ ਪੈਸੇ ਨਹੀਂ ਹੈ ਕਿ ਵੋ ਸ਼ਰੀਰਿਕ ਸਰੂਪ ਕੇ ਦਰਸ਼ਨ ਕਰਨੇ ਕੇ ਲੀਏ ਯਹਾਂ ਪੇ ਆ ਸਕੇ। ਤੋ ਇਸ ਬਾਰੇ ਮੈਂ ਆਪਕੀ ਕਿਆ ਰਾਏ, ਆਪ ਕਿਆ ਕੁਛ ਕਹਿਣਾ ਚਾਹੇਂਗੇ? ਕਿਆ ਕਭੀ ਐਸਾ ਸਮੇਂ ਆਤਾ ਹੈ ਯਾ ਕਭੀ ਐਸੇ ਸਮੇਂ ਕੀ ਜ਼ਰੂਰਤ ਹੋਤੀ ਹੈ ਜਬ ਯੇ ਬਿਹਤਰ ਹੋਤਾ ਹੈ ਕਿ ਦੁਨੀਆ ਕੇ ਸਾਰੇ ਕਾਮ ਕਾਜ ਛੋੜ ਕਰਕੇ ਸ਼ਾਂਤ ਬੈਠ ਕਰਕੇ ਅਭਿਆਸ ਕੀਆ ਜਾਏ? ਹਾਂ ਬਾਈ, ਅਭਿਆਸ ਕਰਨਾ ਬਹੁਤ ਅੱਛਾ ਹੈ, ਮੈਂ ਇਹਦਾ ਸਵਾਗਤ ਕਰਦਾ ਹਾਂ। ਲੇਕਿਨ ਦੁਨੀਆ ਦੇ ਕਾਮ ਕਾਜ ਛੋੜ ਕੇ ਜੋ ਅਸੀਂ ਪਲੈਨਿੰਗ ਬਣਾਉਂਦੇ ਹਾਂ, ਕਦੇ ਕਦੇ ਐਸੇ ਆਦਮੀਆਂ ਨੂੰ ਆਮ ਤੌਰ ਦੇ ਉੱਤੇ ਮਨ ਧੋਖਾ ਦੇ ਦਿੰਦਾ ਹੈ, ਫਿਰ ਉਹ ਅਭਿਆਸ ਵੀ ਨਹੀਂ ਬਹਿੰਦੇ ਗਏ ਔਰ ਦੁਨੀਆਦਾਰਾਂ ਤੋਂ ਵੀ ਉਹ ਅਲੱਗ ਹੋ ਜਾਂਦੇ ਹੈ, ਦੁਨੀਆ ਨੂੰ ਹੱਸਣ ਦਾ ਮੌਕਾ ਦੇ ਦਿੰਦੇ ਆ, ਦੇਖੋ ਜੀ ਇਹਨੇ 5-4 ਸਾਲ ਅਭਿਆਸ ਕੀਤਾ, ਦੁਨੀਆ ਛੱਡੀ, ਅੱਜ ਫਿਰ ਦੁਨੀਆ ਵਰਗੇ ਕੰਮ ਕਰਦਾ ਹੈ। ਇਹਦੇ ਨਾਲੋਂ ਬਿਹਤਰ ਇਹ ਹੈ ਕਿ ਆਪਣੀ ਰੋਜ਼ੀ ਰੋਟੀ ਖੁਦ ਕਮਾਉਣ, ਕਿਸੇ ਉੱਤੇ ਉੱਤੇ ਭਾਰੂ ਨਾ ਹੋਣ ਔਰ ਨਾਲ ਆਪਣਾ ਅਭਿਆਸ ਵੀ
ਚਾਲੂ ਰੱਖਣ। ਮੇਰਾ ਇਹ ਜਾਤੀ ਤਜਰਬਾ ਹੈ, ਮੈਂ ਬਹੁਤ ਸਾਰੇ ਆਦਮੀਆਂ ਨੂੰ ਦੇਖਿਆ ਹੈ ਜਿਹੜੇ ਕਈ ਕਈ ਸਾਲ ਐਸਾ ਜੀਵਨ ਬਤੀਤ ਕਰਦੇ ਹੈ, ਜਦ ਮਨ ਧੋਖਾ ਦਿੰਦਾ ਹੈ ਪਹਾੜ ਤੋਂ ਜ਼ਮੀਨ 'ਤੇ ਚੱਕ ਕੇ ਮਾਰਦਾ ਹੈ। ਅੱਜ ਤੋਂ ਤਕਰੀਬਨ 35 ਸਾਲ ਦਾ ਪਹਿਲਾਂ ਵਾਕਿਆ ਹੈ, ਲੇਕਿਨ ਉਹ ਘਰ ਬਾਰ ਛੱਡ ਕੇ ਤਾਂ ਸ਼ਾਇਦ ਇਦੋਂ ਵੀ 20-30 ਸਾਲ ਪਹਿਲਾਂ ਜੰਗਲਾਂ ਵਿੱਚ ਚਲਿਆ ਗਿਆ ਸੀਗਾ। ਕਾਫੀ ਅਰਸਾ ਤਕਰੀਬਨ 20-25 ਸਾਲ ਉਸਨੇ ਬਾਹਰ ਬਿਤਾਏ। ਆਖਰ ਮਨ ਨੇ ਕਿਹਾ ਦੁਨੀਆਦਾਰੀ ਵੀ ਕਰਨੀ ਚਾਹੀਦੀ ਹੈ। ਘਰ ਆਇਆ ਤੇ ਉਸ ਜਗ੍ਹਾ ਦਾ ਵਾਕਿਆ ਹੈ ਪੰਜਾਬ ਦਾ ਜਿੱਥੇ ਬਾਬਾ ਬਿਸ਼ਨ ਦਾਸ ਜੀ ਹੋਏ ਹੈ। ਤੇ ਬਾਬਾ ਬਿਸ਼ਨ ਦਾਸ ਉਸ ਨੂੰ ਕਹਿਣ ਲੱਗਿਆ ਕਿ ਦੇਖ ਏਕਮ ਦਾਸ ਉਹਦਾ ਨਾਂ ਸੀਗਾ, ਏਕਮ ਦਾਸ ਤੈਥੋਂ ਹੁਣ ਦੁਨੀਆਦਾਰੀ ਵੀ ਨਹੀਂ ਹੋਣੀ, ਤੂੰ ਬੁੱਢਾ ਹੋ ਗਿਆ ਹੈ। 70 ਸਾਲ ਦੀ ਉਸਦੀ ਆਜੂ ਹੋ ਚੁੱਕੀ ਸੀ। ਉਹ ਕਹਿਣ ਲੱਗਿਆ ਨਹੀਂ, ਮੈਂ ਇਹ ਕਰਨਾ ਹੀ ਹੈ। ਆਖਰ ਉਸਨੇ ਸ਼ਾਦੀ ਕਰਾਈ, ਸ਼ਾਦੀ ਟੁੱਟ ਗਈ ਨਾ ਨਿਭੀ। ਫਿਰ ਉਹਨੇ ਹੋਰ ਉਪਰਾਲਾ ਕੀਤਾ, ਉਹ ਔਰਤ ਕਿਉਂਕਿ ਉਹ ਬੁੱਢਾ ਸੀਗਾ, ਉਹ ਜਵਾਨ ਸੀ, ਉਸਦੇ ਉੱਪਰ ਸਬਜ਼ੀ ਇੱਥੇ ਟੂਈ 'ਤੇ ਲੱਦੀ, ਉਹ ਮੰਡੀ ਵੇਚਣ ਵਾਸਤੇ ਲਿਜਾਂਦੀ। ਇੱਕ ਦਫ਼ਾ ਮੈਂ ਬਾਬਾ ਬਿਸ਼ਨ ਦਾਸ ਦੇ ਦਰਸ਼ਨਾਂ ਨੂੰ ਜਾ ਰਿਹਾ ਸੀਗਾ, ਕਿਉਂਕਿ ਜਿੰਨਾ ਦਿਨਾਂ 'ਚ ਮੈਂ ਦੇਖਿਆ ਸੀ 19 ਦਿਨੀ ਤਾਂ ਕਾਫ਼ੀ ਸਿਹਤ ਅੱਛੀ ਸੀ, ਉਸ ਤੋਂ ਬਾਅਦ ਸਿਹਤ ਡਾਊਨ ਹੋ ਗਈ। ਮੈਨੂੰ ਉਸਨੇ ਸਿਆਣ ਲਿਆ, ਮੈਨੂੰ ਕਹਿਣ ਲੱਗਿਆ ਅਜੈਬ ਸਿੰਘ ਤੂੰ ਜਲਦੀ ਵਾਪਸ ਨਾ ਹੋਈ, ਮੈਂ ਤੈਨੂੰ ਕੋਈ ਗੱਲ ਦੱਸੂੰਗਾ। ਮੈਂ ਅਜੇ ਬਾਬਾ ਬਿਸ਼ਨ ਦਾਸ ਕੋਲ ਬੈਠਾ ਸੀ, ਉਹ ਮੰਡੀ ਜੈਤੋ ਦੇ ਵਿੱਚ ਸਬਜ਼ੀ ਛੋੜ ਕੇ ਆਇਆ, ਸੋਟੀ ਦੇ ਸਹਾਰੇ ਕੁੱਬਾ ਕੁੱਬਾ ਤੁਰ ਰਿਹਾ ਸੀਗਾ। ਆ ਕੇ ਮੈਨੂੰ ਕਹਿਣ ਲੱਗਿਆ ਕਿ ਮੈਂ ਹੋਰ ਤਾਂ ਸਾਰੇ ਪਿੰਡ ਦੇ ਲੋਕਾਂ ਨੂੰ ਕਿਹਾ ਵੀ ਸ਼ਾਦੀ ਨਾ ਕਰਾਓ, ਲੇਕਿਨ ਮੈਂ ਤੈਨੂੰ ਵੀ ਕਹਿੰਦਾ ਵੀ ਸ਼ਾਦੀ ਨਾ ਕਰਾਈ। ਮੈਂ ਉਹਨੂੰ ਕਿਹਾ ਕਿ ਏਕਮ ਦਾਸ ਤੂੰ ਅਜੇ ਵੀ ਭੁੱਲਦਾ ਹੈ, ਤੈਨੂੰ ਅਜੇ ਵੀ ਕੋਈ ਤਜਰਬਾ ਨਹੀਂ ਹੋਇਆ, ਸ਼ਾਦੀ ਕਰਾਉਣੀ ਕੋਈ ਬੁਰੀ ਨਹੀਂ ਵਕਤ ਸਿਰ, ਤੂੰ ਇਹ ਕਹਿ ਕੇ ਮੇਰੇ ਤਰ੍ਹਾਂ ਕੋਈ ਪੰਗਾ ਨਾ ਲਵੇ। ਤੋ ਕਹਿਣ ਦਾ ਭਾਵ ਉਹ ਬਹੁਤ ਬੁਰੀ ਹਾਲਤ ਦੇ ਵਿੱਚ ਉਸਨੇ ਸਰੀਰ ਛੋੜਿਆ, ਨਾ ਉਹ ਕਰਦਾ ਰਿਹਾ, ਨਾ ਘਾਟਦਾ ਰਿਹਾ, ਨਾ ਉਹ ਤਿੱਤਰ ਰਿਹਾ, ਨਾ ਉਹ ਬਟੇਰ ਰਿਹਾ। ਸੰਤ ਮਤ ਸਾਨੂੰ ਹੱਥ 'ਤੇ ਹੱਥ ਕਰਕੇ ਬੈਠਣ ਦੀ ਸ਼ਿਕਸ਼ਾ ਨਹੀਂ ਦਿੰਦਾ, ਇਹ ਸਾਨੂੰ ਮਿਹਨਤ ਕਰਨ 'ਤੇ ਪ੍ਰੇਰਦਾ ਹੈ। ਜੋ ਆਦਮੀ ਮਿਹਨਤ ਕਰਕੇ ਆਪਣੀ ਰੋਜ਼ੀ ਰੋਟੀ ਕਮਾਉਂਦਾ ਹੈ ਔਰ ਉਸੇ ਮਿਹਨਤ 'ਚੋਂ ਸਤਸੰਗ ਦੇ ਅੰਦਰ ਖਰਚ ਕਰਦਾ ਹੈ ਜਾਂ ਆਪਣੇ ਬਾਲ ਬੱਚਿਆਂ 'ਤੇ ਖਰਚ ਕਰਦਾ ਹੈ ਜਾਂ ਉਹ ਆਪਣੀ ਕਮਾਈ ਦਾ ਅੰਨ ਖਾਂਦਾ ਹੈ, ਉਸ 'ਤੇ ਅੱਛਾ ਅਸਰ ਹੋਏਗਾ, ਉਹਦਾ ਭਜਨ ਅਭਿਆਸ ਅੱਛਾ ਬਣੇਗਾ, ਨਹੀਂ ਤਾਂ ਜਿਸਦਾ ਵੀ ਕੋਈ ਖਾਏਗਾ ਭਜਨ ਉਸਦਾ ਉਹ ਲੈ ਜਾਏਗਾ ਔਰ ਉਹਦੇ ਬਦਲੇ ਉਹਨੂੰ ਭਜਨ ਮਿਲੇਗਾ ਜਿਹਦਾ ਉਹ ਖਾਏਗਾ, ਔਰ ਉਹਦੇ ਬਦਲੇ ਉਸਨੂੰ ਕੀ ਮਿਲੇਗਾ, ਕ੍ਰੋਧ, ਈਰਖਾ, ਕਾਮ, ਬਿਮਾਰੀਆਂ। ਮਿਹਨਤੀ ਆਦਮੀ ਆਪਣਾ ਪੇਟ ਵੀ ਪਾਲਦਾ ਔਰ ਵੀ ਕਿਸੇ ਦਾ ਪਾਲਦਾ ਹੈ। ਸਾਨੂੰ ਮਿਹਨਤ ਦੇ ਚੋਰ ਨਹੀਂ ਬਣਨਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ।
ਅਗਰ ਅਸੀਂ ਇਸ ਤਰ੍ਹਾਂ ਸਭ ਕੁਝ ਛੱਡ ਛਡਾ ਕੇ ਬੈਠਦੇ ਹਾਂ, ਸਾਨੂੰ ਪਤਾ ਹੀ ਹੈ ਜਿਹੜਾ ਮਨ ਹੈ ਉਹ ਫਿਰ ਵੀ ਬਾਹਰ ਦੌੜਦਾ ਹੈ, ਮਨ ਸਾਰੀ ਦੁਨੀਆ ਦੇ ਵਿੱਚ ਫੈਲ ਜਾਂਦਾ ਹੈ। ਮਨ ਅੰਦਰੇ ਬੈਠਾ ਕਹਿੰਦਾ ਹੈ ਕਿ ਬਾਹਰ ਕੋਈ ਕੰਮ ਵੀ ਢੂੰਢਣਾ ਚਾਹੀਦਾ ਹੈ, ਉਹ ਬੈਠਾ ਹੀ ਪਲੈਨਿੰਗਾਂ ਬਣਾਈ ਜਾਏਗਾ। ਮੈਂ ਜਦ ਬਾਬਾ ਬਿਸ਼ਨ ਦਾਸ ਦਾ ਬਿਤਾਇਆ ਹੋਇਆ 18 ਸਾਲ ਅਭਿਆਸ ਕੀਤਾ ਸੀਗਾ, ਮੈਂ ਖੁਦ ਆਪਣੇ ਖੇਤ ਵਿੱਚ ਅੱਥੀ ਮਿਹਨਤ ਕਰਦਾ ਰਿਹਾ, ਕਦੇ ਵੀ ਹੱਥ ਪੈਰ ਤਰਕੇ ਨਹੀਂ ਬੈਠਾ ਸੀਗਾ। ਕਾਫੀ ਅਭਿਆਸ ਦੇ ਜਦੋਂ ਮਨ ਨੇ ਥੱਕ ਜਾਣਾ, ਜਿਸ ਨੇ ਥੱਕ ਜਾਣਾ, ਜਾ ਕੇ ਅਭਿਆਸ ਵਿੱਚ ਆਪਣਾ ਟਾਈਮ ਬਤੀਤ ਕਰਨਾ, ਰਾਤ ਨੂੰ ਜਾਗਣਾ, ਕਿਉਂਕਿ ਜਿੰਨਾ ਵੀ ਅਸੀਂ ਮਨ ਨੂੰ ਥਕਾ ਲਾਂਗੇ ਇਹ ਸ਼ਰਾਰਤਾਂ ਨਹੀਂ ਕਰੇਗਾ। ਇਸੇ ਤਰ੍ਹਾਂ ਜਦ ਮੈਂ ਇੱਥੇ ਅਭਿਆਸ ਕੀਤਾ ਸੀ 16 PS ਦੇ ਅੰਦਰ, ਇਹ ਬਾਗ ਉਸ ਵਕਤ ਦੇ ਵਿੱਚ ਹੀ ਆਬਾਦ ਕੀਤਾ ਸੀਗਾ, ਖੂਬ ਇੱਥੇ ਹੀ ਮੈਂ ਕਹੀ ਨਾ ਆਪਦਾ ਕੰਮ ਕਰਦਾ ਸੀਗਾ। ਮਨ ਨੂੰ ਅਗਰ ਕੋਈ ਥੋੜ੍ਹੀ ਬਹੁਤੀ ਇਸ ਤੋਂ ਕੰਮ ਲਿਆ ਜਾਵੇ ਇਹ ਸ਼ਰਾਰਤ ਨਹੀਂ ਕਰਦਾ ਗਾ। ਔਰ ਉਸ ਤੋਂ ਬਾਅਦ ਆਪਣਾ ਕਮਾਇਆ ਹੋਏ ਅੰਨ ਦਾ ਅੱਛਾ ਅਸਰ ਪੈਂਦਾ ਹੈ। ਹਮਾਰੇ ਦੇਸ਼ ਕੇ ਅੰਦਰ ਜਬ ਕੋਈ ਔਰਤ 50 ਸਾਲ ਕੀ ਹੋ ਜਾਏ ਔਰ ਉਸਕਾ ਪਤੀ ਉਸਕੋ ਛੋੜ ਦੇ ਤੋ ਸਰਕਾਰ ਉਸਕੋ ਪੈਨਸ਼ਨ ਦੇਤੀ। ਇੱਕ ਤੋ ਜਬ 50 ਸਾਲ ਕੀ ਰਹਿਤਾ ਉਸਕੋ ਪੈਨਸ਼ਨ ਮਿਲਤੀ ਹੈ, ਔਰ ਅਗਰ ਕੋਈ ਕਿਸੀ ਕਾ ਪਤੀ ਉਸਕੋ ਛੋੜ ਜਾਏ ਤੋ ਸਰਕਾਰ ਉਸਕੋ ਔਰ ਵੀ ਭੱਤਾ ਦੇਤੀ ਹੈ, ਛੋੜਨੇ ਕਾ ਵੀ ਭੱਤਾ ਦੇਤੀ ਹੈ। ਤੋ ਕਿਆ ਇਸ ਤਰ੍ਹਾਂ ਕਾ ਜੋ ਇਮਦਾਦ ਹੈ ਵੋ ਸਵੀਕਾਰ ਯੋਗ ਹੈ? ਇਸ ਤਰ੍ਹਾਂ ਇੱਕ ਤੋ ਜਬ ਆਦਮੀ ਬਜ਼ੁਰਗ ਹੋ ਜਾਏ ਤੋ ਉਸਕੋ ਪੈਨਸ਼ਨ ਮਿਲਤੀ ਹੈ, ਔਰ ਜਬ ਅਗਰ ਕਿਸੀ ਬੁਢਾਪੇ ਮੇ ਕੋਈ ਬੰਦਾ ਉਸਕੋ ਛੋੜ ਦੇਵੇ ਔਰ ਬੰਦਾ ਉਸਕੋ ਪੈਸੇ ਨਾ ਦੇਵੇ ਤੋ ਸਰਕਾਰ ਕੀ ਤਰਫ ਸੇ ਉਸਕੋ ਭੱਤਾ ਮਿਲਤਾ ਹੈ। ਤੋ ਕਿਆ ਇਸ ਤਰ੍ਹਾਂ ਸੇ ਮਦਦ ਪ੍ਰਾਪਤ ਕਰਨਾ ਠੀਕ ਹੈ? ਜੇ ਬੰਦਾ ਛੋੜ ਦੇ, ਬੰਦਾ ਛੋੜ ਦੇ, ਜੇ ਔਰਤ ਛੋੜ ਦੇ, ਬੰਦੇ ਕਦੀ ਬੰਦਾ ਦਿੱਤਾ ਨਹੀਂ ਤੋ ਇਸ ਲਈ ਸਰਕਾਰ ਦਿੱਤੀ। ਬਿਹਤਰ ਤਾਂ ਇਹ ਹੈ ਕਿ ਇਨਸਾਨ ਆਪਦੇ ਪੈਰਾਂ ਤੇ ਖੜੇ, ਸਭ ਨੂੰ ਬਿਹਤਰ ਇਹ ਹੁੰਦਾ। ਅਗਰ ਐਸਾ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ ਕਿ ਉਹ ਵੀ ਲੋਕਾਂ ਦਾ ਦਾਨ ਵਗੈਰੇ 'ਚ ਪੈਸਾ ਮਿਲਦਾ ਹੈ ਜਿਹੜਾ ਇਸ ਤਰ੍ਹਾਂ ਦਾ ਸਰਕਾਰ ਦਿੰਦੀ ਹੈ, ਉਸਦਾ ਕੁਛ ਕਰਜ਼ ਤਾਂ ਚੁਕਾਉਣਾ ਹੀ ਪਏਗਾ। ਲੇਕਿਨ ਭੁੱਖੇ ਬੈਠਣ ਨੂੰ ਉਹ ਪ੍ਰਾਪਤ ਕਰਨਾ ਅੱਛਾ ਹੈ। ਸਤਸੰਗੀ ਨੂੰ ਜ਼ਿਆਦਾ ਭਜਨ ਕਰਨਾ ਚਾਹੀਦਾ ਹੈ ਤਾਂ ਕਿ ਜਿਸ ਆਦਮੀ ਦੇ ਉਹ ਪੈਸੇ ਹੈ ਉਹਦਾ ਵੀ ਕਰਜ਼ ਉਤਰਦਾ ਰਹੇ ਔਰ ਉਹਦਾ ਵੀ ਜੀਵਨ ਅੱਛਾ ਚੱਲਦਾ ਰਹੇ। ਗੁਰੂ ਕੀ ਦਇਆ ਔਰ ਹਮਾਰੀ ਇੱਛਾ ਇੱਛਾ ਸ਼ਕਤੀ, ਇਹ ਦੋਨੋਂ ਬਾਤੋਂ ਕੋ ਧਿਆਨ ਮੇਂ ਰੱਖਤੇ ਹੋਏ ਕਈ ਦਫ਼ਾ ਐਸਾ ਦੇਖਨੇ ਮੇਂ ਆਇਆ, ਕਈ ਦਫ਼ਾ ਐਸਾ ਹੋਤਾ ਹੈ ਕਿ ਹਮਾਰੇ ਦਿਲ ਕੇ ਅੰਦਰ ਕੋਈ ਕਾਮ ਕਰਨੇ ਕੀ ਇੱਛਾ ਹੋਤੀ ਹੈ ਲੇਕਿਨ ਗੁਰੂ ਕੀ ਦਇਆ ਵਹਾਂ ਪਰ ਮੌਜੂਦ ਨਹੀਂ ਹੋਤੀ ਔਰ ਹਮ ਵੋ ਕਾਮ ਨਹੀਂ ਕਰ ਪਾਤੇ। ਤੋ ਕਿਆ ਕਭੀ ਐਸਾ ਵੀ ਹੋਤਾ ਹੈ ਕਿ ਗੁਰੂ ਆਪਣੀ ਦਇਆ ਉਠਾ ਲੇਤਾ ਹੈ ਔਰ ਹਮਾਰੀ ਇੱਛਾ ਹੋਣੇ ਕੇ ਬਾਵਜੂਦ ਵੀ ਕਾਮ ਵਹਾਂ ਪੇ ਨਹੀਂ ਹੋਤਾ, ਯਾ ਕਈ ਦਫ਼ਾ ਐਸਾ ਹੋ ਸਕਤਾ ਹੈ ਕਿ ਗੁਰੂ ਕੀ ਦਇਆ ਵਹਾਂ ਪੇ ਮੌਜੂਦ ਹੋ ਲੇਕਿਨ ਹਮਾਰੀ ਇੱਛਾ ਸ਼ਕਤੀ ਮੇਂ ਕਮੀ ਹੋਣੇ ਕੀ ਵਜ੍ਹਾ ਸੇ ਵੋ ਕਾਮ ਹਮ ਨਹੀਂ ਕਰ ਪਾ ਰਹੇ। ਕੋਈ ਐਸਾ ਵਕਤ ਨਹੀਂ ਕਿ ਜਦ ਤੁਹਾਡੇ ਉੱਪਰ ਗੁਰੂ ਦੀ ਦਇਆ ਨਾ ਹੋ ਰਹੀ ਹੋਵੇ, ਲੇਕਿਨ ਕਈ ਦਫ਼ਾ ਤੁਸੀਂ ਕਾਮ ਹੀ ਐਸੇ ਕਰਦੇ ਹੋ ਜਿਹਦੇ ਵਿੱਚ ਤੁਸੀਂ ਕਾਮਯਾਬ ਨਹੀਂ ਹੁੰਦੇ। ਕੰਮ ਕਰਨ ਤੋਂ ਪਹਿਲਾਂ ਸੋਚਦੇ ਨਹੀਂ, ਕਿਸੇ ਆਪਣੇ ਮਿੱਤਰ ਦੀ ਅੱਛੇ ਦੀ ਸਲਾਹ ਨਹੀਂ ਲੈਂਦੇ ਗੇ, ਇਸ ਵਾਸਤੇ ਉਹਦੇ ਵਿੱਚ ਤੁਸੀਂ ਕਾਮਯਾਬ ਨਹੀਂ ਹੁੰਦੇ। ਸਤਸੰਗੀ ਨੂੰ ਭੁੱਲ ਕੇ ਵੀ ਨਹੀਂ ਐਸਾ ਸੋਚਣਾ ਚਾਹੀਦਾ ਕਿ ਮੇਰੇ ਉੱਪਰ ਹੁਣ ਦਇਆ ਨਹੀਂ। ਬੇਸ਼ੱਕ ਸਤਸੰਗੀ ਕਿਤਨੇ ਕਸ਼ਟ 'ਚ ਹੈ, ਸੁੱਤਾ ਪਿਆ, ਜਾਗਦਾ ਹੈ, ਸੁੱਤਾ ਤਾਂ ਸਤਸੰਗੀ ਹੈ ਲੇਕਿਨ ਗੁਰੂ ਨਹੀਂ ਸੌਂਦਾ ਗਾ। ਸ਼ਬਦ ਰੂਪ ਹਮੇਸ਼ਾ ਹੀ ਜਾਗਦਾ ਹੈ, ਉਹ ਹਮੇਸ਼ਾ ਹੀ ਆਪਣੀ ਦਇਆ ਕਰਦਾ ਹੈ, ਸਾਹ ਸਾਹ ਨਾ ਕਰਦਾ ਹੈ,
ਸਤਸੰਗੀ ਨੂੰ ਭੁੱਲ ਕਰ ਵੀ ਨਹੀਂ ਸੋਚਣਾ ਚਾਹੀਦਾ ਕਿ ਗੁਰੂ ਕਿਸੇ ਵਕਤ ਦਿਆ ਕਰਦਾ ਹੈ, ਕਿਸੇ ਵਕਤ ਨਹੀਂ ਕਰਦਾ, ਸਤਸੰਗ ਹਮੇਸ਼ਾ ਕਰਦਾ ਹੈ। ਮੈਂ ਤੁਹਾਨੂੰ ਇੱਕ ਉਦਾਹਰਣ ਦੇ ਨਾਲ ਸਮਝਾਉਣਾ ਹੈ ਕਿ ਇੱਕ ਦੁਨੀਆਦਾਰ ਪਿਤਾ ਆਪਣੇ ਬੱਚੇ ਵਾਸਤੇ ਹਮੇਸ਼ਾ ਹੀ ਬਿਹਤਰੀ ਸੋਚਦਾ ਹੈ। ਅਗਰ ਬੱਚਾ ਕੋਈ ਗਲਤੀ ਕਰ ਬੈਠਦਾ ਹੈ, ਪਿਤਾ ਫਿਰ ਵੀ ਹਿੰਮਤ ਉਹ ਕੰਮ ਲੈਂਦਾ ਹੈ। ਅਗਰ ਉਹ ਕੈਦ ਵੀ ਹੋ ਜਾਂਦਾ ਹੈ ਕਤਲ ਕਰਕੇ, ਪਿਤਾ ਫਿਰ ਵੀ ਅੱਛੇ ਤੋਂ ਅੱਛਾ ਵਕੀਲ ਕਰਦਾ ਹੈ, ਉਹਦੇ ਛਡਾਉਣ ਦੀ ਕੋਸ਼ਿਸ਼ ਕਰਦਾ ਹੈ। ਅਗਰ ਇੱਕ ਦੁਨਿਆਵੀ ਪਿਤਾ ਆਪਣੇ ਬੱਚੇ ਵਾਸਤੇ ਇਹ ਕੁਛ ਕਰ ਸਕਦਾ ਹੈ ਔਰ ਕਰਦਾ ਹੈ, ਜੋ ਸੰਤ ਸਤਿਗੁਰੂ ਕੁੱਲ ਮਾਲਕ ਖੁਦ ਹੀ ਸਾਡੇ ਜੀਵਾਂ ਵਾਸਤੇ ਚੋਲਾ ਧਾਰ ਕੇ ਇਨਸਾਨੀ ਜਾਮੇ ਵਿੱਚ ਆ ਜਾਂਦਾ ਹੈ, ਹਜ਼ਾਰੋਂ ਹੀ ਮਾਤਾ ਪਿਤਾ ਜੈਸੀ ਉਹ ਹਮਦਰਦੀ ਰੱਖਦਾ ਹੈ। ਸੋਚ ਕੇ ਦੇਖੋ ਕਿ ਉਹ ਸਾਡੇ ਵਾਸਤੇ ਕੋਈ ਕਸਰ ਉਠਾ ਛੱਡਦਾ ਹੈ? ਬਿਲਕੁਲ ਨਹੀਂ ਉਠਾ ਛੱਡਦਾ। ਉਹ ਬੜਾ ਦ੍ਰਿੜ ਵਿਸ਼ਵਾਸ ਦੇ ਨਾਲ ਸਾਡੀ ਪਾਲਣ ਪੋਸ਼ਣ ਵੀ ਕਰਦਾ ਹੈ, ਸਾਡਾ ਖਿਆਲ ਰੱਖਦਾ ਹੈ। ਲੇਕਿਨ ਕਈ ਦਫ਼ਾ ਬੱਚਾ ਅਗਨੀ ਦੇ ਵਿੱਚ ਹੱਥ ਪਾਉਂਦਾ ਹੈ, ਮਾਂ ਉਹਨੂੰ ਪਾਉਣ ਨਹੀਂ ਦਿੰਦੀ ਗੀ। ਉਹਨੂੰ ਪਤਾ ਹੈ ਕਿ ਹੱਥ ਜਲ ਜਾਏਗਾ। ਬੱਚਾ ਕੋਲੇ ਨੂੰ ਹੱਥ ਲਾਉਂਦਾ ਹੈ, ਮਾਤਾ ਪਿਤਾ ਨੂੰ ਪਤਾ ਹੈ ਕਿ ਇਹਦੇ ਹੱਥ ਕਾਲੇ ਹੋ ਜਾਣਗੇ, ਫੌਰਨ ਉਸਦਾ ਹੱਥ ਫੜ ਲੈਂਦੀ ਹੈ। ਇਸੇ ਤਰ੍ਹਾਂ ਸਾਨੂੰ ਖੁਦ ਨੂੰ ਪਤਾ ਨਹੀਂ ਹੁੰਦਾ ਗਾ ਕਿ ਇਹ ਚੀਜ਼ ਜੋ ਕੰਮ ਹਮ ਕਰ ਰਹੇ ਹਾਂ, ਕਿਆ ਇਹ ਸਾਡੇ ਫਾਇਦੇ ਦਾ ਹੈ ਜਾਂ ਇੱਕ ਫਾਇਦੇ ਦਾ ਹੈ, ਇਹ ਬਿਹਤਰੀ ਦਾ। ਗੁਰੂ ਨੂੰ ਪਤਾ ਹੁੰਦਾ ਹੈ ਕਿ ਇਹਦੇ ਇਹ ਫਾਇਦੇ 'ਚ ਹੈ ਜਾਂ ਕ ਫਾਇਦੇ 'ਚ ਹੈ। ਹੁਣ ਜੋ ਕੰਮ ਸਾਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਗਾ ਕਿ ਸਾਡੇ ਫਾਇਦੇ 'ਚ ਹੈ, ਹੁਣ ਸਾਡੀ ਇੱਛਾ ਮੁਤਾਬਕ ਉਹ ਨਹੀਂ ਹੁੰਦਾ ਗਾ। ਸੋਚ ਕੇ ਦੇਖੋ, ਫਿਰ ਅਸੀਂ ਭਾਉ ਲੈ ਆਉਂਦੇ ਹਾਂ ਕਿ ਗੁਰੂ ਦੀ ਦਇਆ ਨਹੀਂ ਸੀ ਇਹਦੇ ਵਿੱਚ। ਨਹੀਂ, ਗੁਰੂ ਦੀ ਦਇਆ ਤਾਂ ਹੈ, ਲੇਕਿਨ ਬਾਅਦ ਮੈਂ ਪਤਾ ਲੱਗਦਾ ਜਾ ਕੇ ਅਰਸਾ ਪਾ ਕੇ ਕਿ ਇਹ ਕੰਮ ਠੀਕ ਸੀ ਜਿਹੜਾ ਸਾਡੀ ਇੱਛਾ ਮੁਤਾਬਕ ਨਹੀਂ ਹੋਇਆ। ਸਤਿਗੁਰੂ ਜਦ ਆਉਂਦਾ ਹੈ ਉਹ ਸਾਨੂੰ ਸਤਸੰਗ ਦੇ ਜ਼ਰੀਏ ਘਰੇਲੂ ਜ਼ਿੰਦਗੀ ਸੁਧਾਰਨ ਵਾਸਤੇ ਵੀ ਜ਼ੋਰ ਦਿੰਦਾ ਹੈ ਕਿ ਤੁਸੀਂ ਘਰ ਨੂੰ ਸਵਰਗ ਬਣਾ ਕੇ ਰੱਖੋ, ਘਰ ਦਾ ਵਾਤਾਵਰਣ ਨਾ ਵਿਗਾੜੋ, ਪਿਆਰ ਨਾ ਰਹੋ। ਔਰ ਇਹ ਇੱਕ ਪਰਮਾਰਥ ਦੀ ਨਿਉਂ ਹੈ। ਅਗਰ ਸਾਡਾ ਇਹ ਵਾਤਾਵਰਣ ਠੀਕ ਹੈ ਤਾਂ ਅੱਗੇ ਸਾਡਾ ਰੂਹਾਨੀ ਸਫ਼ਰ ਬੜਾ ਅੱਛੇ ਢੰਗ ਨਾਲ ਚੱਲ ਸਕਦਾ ਹੈ। ਫਿਰ ਸਾਨੂੰ ਉਹ ਵੀ ਸਮਝਾਉਂਦਾ ਹੈ ਕਿ ਤੁਹਾਡੀਆਂ ਪਰੇਸ਼ਾਨੀਆਂ ਉਹ ਮੇਰੀਆਂ ਹੀ ਪਰੇਸ਼ਾਨੀਆਂ ਹੈ। ਜ਼ਰਾ ਸੋਚ ਕੇ ਦੇਖੋ, ਜਦ ਸੇਵਕ ਪਰੇਸ਼ਾਨ ਹੋਵੇ ਕਿ ਜਿਹੜਾ ਤੁਹਾਡੇ ਅੰਦਰ ਸ਼ਬਦ ਰੂਪ ਹੋ ਕੇ ਬੈਠਾ ਹੈ ਉਹ ਨਹੀਂ ਪਰੇਸ਼ਾਨ ਹੋਏਗਾ, ਉਹ ਜ਼ਰੂਰ ਹੋਏਗਾ, ਤੁਹਾਡੇ ਨੂੰ ਕਿਤੇ ਵੱਧ ਪਰੇਸ਼ਾਨ ਹੋਏਗਾ। ਇਸ ਵਾਸਤੇ ਸਾਨੂੰ ਹਮੇਸ਼ਾ ਹੀ ਅਭਿਆਸ ਕਰਕੇ ਅੰਦਰ ਜਾਣਾ ਚਾਹੀਦਾ ਹੈ, ਗੁਰੂ ਨੂੰ ਪ੍ਰਗਟ ਕਰਨਾ ਚਾਹੀਦਾ ਹੈ। ਜੋ ਵੀ ਕੰਮ ਕਰੋ ਉਹਦਾ ਹੁਕਮ ਲੈ ਕੇ ਕਰੋ ਤਾਂ ਕਿ ਤੁਹਾਨੂੰ ਇਹ ਪਤਾ ਲੱਗੇ ਕਿ ਕੀ ਵਾਕਿਆ ਹੀ ਸਾਡਾ ਗੁਰੂ ਇਹਦੇ ਵਿੱਚ ਖੁਸ਼ ਹੈ ਜਾਂ ਸਾਡਾ ਗੁਰੂ ਨਾਰਾਜ਼ ਹੈ। ਸੋਚ ਕੇ ਦੇਖੋ, ਜਦ ਸੇਵਕ ਸੰਤ ਮਤ ਤੋਂ ਲਾਂਭੇ ਜਾਂਦਾ ਹੈ, ਸੰਤ ਮਤ ਦੇ ਜੋ ਸਿਧਾਂਤ ਹੈ ਉਹਨਾਂ ਨੂੰ ਛੱਡ ਕੇ ਉਲਟ ਕੰਮ ਕਰਦਾ ਹੈ, ਉਹਦੇ ਵਿੱਚ ਗੁਰੂ ਦੀ ਕਦੇ ਵੀ ਇੱਛਾ ਨਹੀਂ ਹੁੰਦੀ ਗੀ। ਗੁਰੂ ਤਾਂ ਉਦੋਂ ਤੁਹਾਨੂੰ ਬੜਾ ਧੀਰਜ ਤੋਂ ਗੁਰੂ ਉਦੋਂ ਕੰਮ ਲੈਂਦਾ ਹੈ ਔਰ ਬੜਾ ਹੀ ਸਬਰ ਤੋਂ ਕੰਮ ਲੈਂਦਾ ਹੈ ਗੁਰੂ। ਉਹ ਕਹਿੰਦਾ ਇਹ ਭੁੱਲੜ ਪੁੱਤਰ ਕੀ ਕਰ ਰਿਹਾ ਹੈ, ਉਹ ਫਿਰ ਵੀ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਕਬੀਰ ਸਾਹਿਬ ਕਹਿੰਦੇ ਹੈ, ਦਾਸ ਦੁਖੀ ਤੋ ਮੈਂ ਦੁਖੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਹੈ, ਸੁਖੀ ਵਸੇ ਮੋਰਾ ਪਰਿਵਾਰਾ, ਸੇਵਕ ਸਿੱਖ ਸਵੈ ਕਰਤਾਰਾ। ਜਰਾ ਸੋਚ ਕੇ ਦੇਖ ਲਓ, ਜਦ ਅਸੀਂ ਸੰਤ ਮਤ ਦੇ ਸਿਧਾਂਤਾਂ ਤੋਂ ਦੂਰ ਜਾਂਦੇ ਹਾਂ, ਇਹਦਾ ਮਤਲਬ ਅਸੀਂ ਆਪਣੇ ਗੁਰੂ ਦੇਵ ਨੂੰ ਪਰੇਸ਼ਾਨੀਆਂ ਖੜੀਆਂ ਕਰ ਰਹੇ ਹਾਂ। ਸਾਨੂੰ ਹਮੇਸ਼ਾ ਹੀ ਸੰਤ ਮਤ ਦੇ ਸਿਧਾਂਤ ਅੰਦਰ ਚੱਲਣਾ ਚਾਹੀਦਾ ਹੈ। ਕਦੇ ਵੀ ਸੇਵਕ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਗੁਰੂ ਦੀ ਦਇਆ ਨਹੀਂ, ਉਹ ਸਾਹ ਸਾਹ ਨਾ। ਐਸੇ ਗੁਰੂ ਨਾਨਕ ਕਹਿੰਦੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਏ ਤਾਰੇ,
ਸਾ ਸਾ ਨਾ ਸਾ ਉੱਪਰ ਜਾਂਦਾ ਤਦ ਵੀ ਦਿਆ ਹੈ, ਥੱਲੇ ਆਉਂਦਾ ਤਦ ਵੀ ਦਿਆ ਹੈ। ਸਤਿਗੁਰੂ ਕੇ ਉੱਪਰ ਜ਼ੋਰ, ਕੋਈ ਵੀ ਜ਼ੋਰ ਨਾ ਹੋਣੇ, ਇੱਕ ਤਾਂ ਸਤਿਗੁਰੂ ਕੇ ਉੱਪਰ ਕੋਈ ਜ਼ੋਰ ਨਹੀਂ ਹੈ, ਦੂਸਰੀ ਬਾਤ ਇਹ ਹੈ ਕਿ ਹਮ ਲੋਕ ਗੁਰੂ ਕੀ ਦਇਆ ਕੇ ਆਸ ਰਹੀ ਹੈ, ਗੁਰੂ ਕੀ ਦਇਆ ਕੇ ਉੱਪਰ। ਔਰ ਆਪਸੇ ਬੇਨਤੀ ਕਰਤੇ ਹੋਏ ਪਿਆਰ ਕੀ, ਕਿਆ ਆਪ ਹਮਾਰੇ ਦਿਲ ਖੋਲ ਕਰਕੇ ਕਿਰਪਾਲ ਕੀ ਜੋ ਖੂਬਸੂਰਤੀ ਹੈ ਵੋ ਬਿਆਨ ਕਰ ਸਕਤੇ ਹੋ? ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਮੈਂ ਮੰਨਦਾ ਹਾਂ ਕਿ ਗੁਰੂ ਤੇ ਸਾਡਾ ਜ਼ੋਰ ਨਹੀਂ, ਲੇਕਿਨ ਜਦ ਮੈਂ ਇਹ ਭਜਨ ਪਰਮ ਪਿਤਾ ਕਿਰਪਾਲ ਦੇ ਅੱਗੇ ਬੋਲਿਆ ਸੀ, ਉਹਨੇ ਮੈਨੂੰ ਇਹ ਕਿਹਾ ਸੀ ਨਹੀਂ, ਜੋ ਭਜਨ ਸਿਮਰਨ ਕਰਦੇ ਆ ਉਹਨਾਂ ਦਾ ਗੁਰੂ ਤੇ ਜ਼ੋਰ ਹੁੰਦਾ ਹੈ, ਜੋ ਪਿਆਰੇ ਬੱਚੇ ਹੈ ਉਹ ਆਪਣੇ ਪਿਤਾ ਨੂੰ ਪਿਆਰ ਦੀਆਂ ਸੰਗਲੀਆਂ ਨਾਲ ਬੰਨ ਲੈਂਦੇ ਹੈ, ਪਿਤਾ ਇਹ ਨਹੀਂ ਪੁੱਛਦਾ ਕਿ ਮੈਨੂੰ ਕਿਉਂ ਬੰਨਿਆ ਹੈ, ਕਿਉਂਕਿ ਉਹਨਾਂ ਨੇ ਆਪਣੇ ਪਿਆਰ ਵਿੱਚ ਵੱਸ ਕਰ ਲਿਆ। ਪਿਆਰੇ ਬੱਚੇ ਵਾਸਤੇ ਪਿਤਾ ਕੋਈ ਕਸਰ ਨਹੀਂ ਉਠਾ ਛੱਡਦਾ ਗਾ, ਉਹ ਬੜੀ ਤੋਂ ਬੜੀ ਕੁਰਬਾਨੀ ਕਰਨ ਨੂੰ ਵੀ ਝਿਜਕਦਾ ਨਹੀਂ। ਗੁਰੂ ਦਿਲਾਂ ਦੀਆਂ ਜਾਣਦਾ ਹੈ, ਉਹ ਤੁਹਾਡੇ ਅੰਦਰ ਬੈਠਾ ਹੈ। ਇੱਕ ਦਫ਼ਾ ਮੇਰੇ ਦਿਲ ਅੰਦਰ ਇੱਛਾ ਉੱਠੀ ਸੀ, ਮੈਂ ਕੁਛ ਔਲਿਆਂ ਦਾ ਅਚਾਰ ਪਾਇਆ ਸੀਗਾ ਔਰ ਫੁਲਕਾ ਵੀ ਤਿਆਰ ਕੀਤਾ, ਅਚਾਰ ਬੜਾ ਸਵਾਦਿਸ਼ਟ ਸੀਗਾ। ਦਿਲ 'ਚ ਖਿਆਲ ਆਇਆ ਕਿ ਗੁਰੂ ਨਾਨਕ ਦੀ ਭੈਣ ਫੁਲਕਾ ਤਿਆਰ ਕਰਦੀ ਸੀਗੀ, ਉਹਨੇ ਕਿਹਾ ਸੀ ਇਹ ਤਾਂ ਵੀਰ ਦੇ ਫੁਲਕਾ ਖਾਣ ਵਾਲਾ ਹੈ, ਗੁਰੂ ਨਾਨਕ ਨੇ ਕਾਫ਼ੀ ਦੂਰ ਤੋਂ ਚੱਲ ਕੇ ਆ ਕੇ ਉਹਦੀ ਇੱਛਾ ਭੈਣ ਦੀ ਪੂਰੀ ਕੀਤੀ ਸੀਗੀ, ਕਿ ਮੇਰੀ ਇੱਛਾ ਵੀ ਪੂਰੀ ਹੋ ਸਕਦੀ ਹੈ, ਇਹ ਇੱਕ ਸਚਿਆਈ ਹੈ। ਪਰਮ ਪਿਤਾ ਕਿਰਪਾਲ ਉਸੇ ਵਕਤ ਆਇਆ ਕਾਰ ਦੇ ਉੱਪਰ, ਇੱਕ ਪ੍ਰੇਮੀ ਪਹਿਲਾਂ ਭੇਜਿਆ ਰਾਮ ਲਾਲ ਕਿ ਜਾ ਬਈ ਤੂੰ ਪਹਿਲਾਂ ਦੱਸ ਦੇ ਕਿ ਮੈਂ ਆ ਰਿਹਾ। ਉਹਨਾਂ ਨੇ ਆ ਕੇ ਖਾਣਾ ਖਾਧਾ, ਉਹ ਮੇਰਾ ਔਲਾ ਖਾਧਾ, ਜਿਸ ਔਲੇ ਦਾ ਮੈਂ ਕਈ ਦਫ਼ਾ ਸਤਸੰਗ ਦੇ ਵਿੱਚ ਜ਼ਿਕਰ ਕਰਦਾ ਹੁੰਦਾ ਹੈ। ਪਰਮ ਪਿਤਾ ਨੇ ਕਿਹਾ ਇਹ ਬਈ ਨਿਮਕ ਹੈ, ਹੁਣ ਤੈਨੂੰ ਕੁਛ ਜ਼ਰੂਰ ਦੇਣਾ ਪਏਗਾ। ਮੈਂ ਇਹ ਕਹਿੰਦਾ ਹੁੰਦਾ ਹੈ ਕਿ ਪਰਮ ਪਿਤਾ ਨੇ ਮੇਰੀ ਇੱਛਾ ਬੜੀ ਪੂਰੀ ਕੀਤੀ, ਕਿਉਂਕਿ ਉਹ ਦਿਲਾਂ ਦੀਆਂ ਜਾਣਦਾ ਹੈ। ਜੋ ਸਰੂਪ ਪਰਮ ਪਿਤਾ ਕਿਰਪਾਲ ਦਾ ਹੈ ਉਹ ਬਿਆਨ ਵਿੱਚ ਨਹੀਂ ਆ ਸਕਦਾ, ਗੂੰਗਾ। ਕਬੀਰ ਸਾਹਿਬ ਕਹਿੰਦੇ ਆ ਅਗਰ ਮਿਸ਼ਰੀ ਖਾ ਲਏਗਾ ਉਹਦਾ ਸਵਾਦ ਨਹੀਂ ਦੱਸ ਸਕਦਾ ਗਾ, ਵੱਧ ਤੋਂ ਵੱਧ ਉਹ ਕੱਚਾ ਹੀ ਵਜਾ ਸਕਦਾ ਹੈ। ਇਸੇ ਤਰ੍ਹਾਂ ਉਹ ਸਰੂਪ ਦੇਖਣ ਦੇ ਕਾਬਲ ਹੈ, ਉਹ ਬਿਆਨ ਕਰਨ ਦੇ ਕਾਬਲ ਨਹੀਂ। ਭਾਵੇਂ ਕਰੋੜਾਂ ਗ੍ਰੰਥ ਉਸ ਰੂਪ ਦੀ ਮਹਿਮਾ ਕਰ ਲੈਣ, ਫਿਰ ਵੀ ਉਹ ਬਿਆਨ 'ਚ ਨਹੀਂ ਆ ਸਕਦਾ ਗਾ। ਵੱਧ ਤੋਂ ਵੱਧ ਮੈਂ ਤੁਹਾਨੂੰ ਇੰਨਾ ਹੀ ਦੱਸ ਸਕਦਾ ਹਾਂ ਕਿ ਇਹ ਦੁਨੀਆ ਬੜਾ ਸੰਘਣਾ ਵਿਸ਼ੇ ਵਿਕਾਰਾਂ ਦਾ ਜੰਗਲ ਹੈ, ਮਨ ਔਰ ਆਤਮਾ ਇਹਦੇ ਵਿੱਚ ਪੰਬਲ ਭੂਸੇ ਖਾਂਦੇ ਫਿਰਦੇ ਹੈ। ਜਦ ਕੋਈ ਪੂਰਾ ਗੁਰੂ ਇਹਨਾਂ ਨੂੰ ਮਿਲ ਜਾਂਦਾ ਹੈ, ਇਹ ਸਿਮਰਨ ਦੇ ਜ਼ਰੀਏ ਤੀਸਰੇ ਤਿਲ 'ਤੇ ਟਿਕਣਾ ਸ਼ੁਰੂ ਕਰ ਦਿੰਦੇ ਹੈ, ਔਰ ਜਦ ਇਹ ਇਦੋਂ ਉੱਪਰ ਜਾਂਦੇ ਹੈ ਗੁਰੂ ਸਰੂਪ ਤੱਕ ਪਹੁੰਚ ਜਾਂਦੇ ਹੈ, ਉਹ ਮਨ ਮੋਹਣਾ ਸਰੂਪ ਜੋ ਸ਼ਬਦ ਸਰੂਪ ਹੈ ਉਹਦੇ ਅੰਦਰ ਇਸ ਤਰ੍ਹਾਂ ਕਸ਼ਿਸ਼ ਹੁੰਦੀ ਹੈ ਕਿ ਜਿਸ ਤਰ੍ਹਾਂ ਮੈਗਨੇਟ ਦੇ ਵਿੱਚ ਹੁੰਦੀ ਹੈ, ਜਦ ਮੈਗਨੇਟ ਦੇ ਦਾਇਰੇ ਅੰਦਰ ਲੋਹਾ ਆ ਜਾਵੇ ਉਹ ਫੌਰਨ ਖਿੱਚ ਲੈਂਦਾ ਹੈ, ਇਸੇ ਤਰ੍ਹਾਂ ਜਦ ਸਾਡੀ ਆਤਮਾ ਉਸ ਸ਼ਬਦ ਦੇ ਦਾਇਰੇ ਅੰਦਰ ਆ ਜਾਂਦੀ ਹੈ, ਅੰਦਰ ਚਲੀ ਜਾਂਦੀ ਹੈ, ਉਹ ਸਰੂਪ
ਫਿਰ ਸਾਡੀ ਆਤਮਾ ਨੂੰ ਆਪਣੇ ਨਾਲ ਖਿੱਚ ਲੈਂਦਾ ਹੈ। ਜਦ ਅਸੀਂ ਉੱਥੇ ਦੇਖਦੇ ਹਾਂ ਕਿ ਸਾਡੇ ਗੁਰੂ ਦੀ ਅੰਦਰਲੇ ਮੰਡਲਾਂ ਉੱਪਰ ਕੀ ਪੋਜੀਸ਼ਨ ਹੈ, ਕੀ ਹੈਸੀਅਤ ਹੈ, ਕਿਸ ਤਰ੍ਹਾਂ ਇਸ ਦੀ ਹਰ ਇੱਕ ਉੱਪਰਲੇ ਮੰਡਲਾਂ ਦੇ ਵਿੱਚ ਵਿਰੋਧੀ ਤਾਕਤਾਂ ਇੱਜ਼ਤ ਕਰਦੀਆਂ ਹੈ, ਫਿਰ ਅਸੀਂ ਗੁਰੂ ਨੂੰ ਛੱਡ ਨਹੀਂ ਸਕਦੇ ਗੇ, ਗੁਰੂ ਨੂੰ ਭੁਲਾ ਨਹੀਂ ਸਕਦੇ ਗੇ। ਔਰ ਕਦੇ ਵੀ ਅਸੀਂ ਗੁਰੂ ਨੂੰ ਸੁਪਨੇ 'ਚ ਵੀ ਭੁਲਾ ਨਹੀਂ ਸਕਦੇ, ਨਾ ਸੁੱਤੇ ਨਾ ਜਾਗਦੇ, ਫਿਰ ਹੀ ਸਾਡੇ ਦਿਲ ਅੰਦਰ ਸੱਚੀ ਇੱਜ਼ਤ, ਸੱਚਾ ਪਿਆਰ ਗੁਰੂ ਪ੍ਰਤੀ ਆਉਂਦਾ ਹੈ। ਦੂਸਰੀ ਬਾਤ ਇਹ ਕਿ ਜੋ ਆਪ ਅਭਿਆਸ ਕਰਨੇ ਸੇ ਪਹਿਲੇ ਇਹ ਕਹਤੇ ਹੋ ਕਿ ਜਬ ਹਮ ਆਪਣੇ ਮਨ ਔਰ ਆਤਮਾ ਕੋ ਤੀਸਰੇ ਦਿਲ ਸੇ ਨੀਚੇ ਜਾਣੇ ਕੀ ਆਗਿਆ ਦੇਤੇ ਹੈ, ਤਬ ਹਮ ਬਹੁਤ ਸਾਰੀ ਤਾਕਤ ਖੋ ਬੈਠਤੇ ਹੈ। ਤੋ ਕੌਨ ਸੀ ਐਸੀ ਤਾਕਤ ਹੈ ਜੋ ਹਮ ਖੋ ਬੈਠਤੇ ਹੈ? ਕਿਆ ਉਹ ਸਰੀਰਕ ਤਾਕਤ ਖੋ ਬੈਠਤੇ ਹੈ? ਔਰ ਐਸਾ ਕਿਉਂ ਹੈ ਜਬ ਹਮ ਤੀਸਰੀ ਤੀਸਰੇ ਦਿਲ ਸੇ ਨੀਚੇ ਆਤੇ ਹੈ ਤੋ ਕਿਉਂ ਤਾਕਤ ਖੋ ਬੈਠਤੇ ਹੈ? ਤੀਸਰੀ ਬਾਤ ਇਹ ਹੈ ਕਿ ਮਹਾਰਾਜ ਜੀ ਇਹ ਕਹਾ ਕਰਦੇ ਥੇ ਕਿ ਜਬ ਹਮ ਜੋਤ ਦੇਖਤੇ ਹੈ ਸਿਰਫ ਉਸੀ ਸਮੇਂ ਹਮ ਤਰੱਕੀ ਕਰ ਰਹੇ ਹੋਤੇ ਹੈ, ਔਰ ਜੋਤ ਦੇਖਣੇ ਸੇ ਹੀ ਹਮਾਰੀ ਤਰੱਕੀ ਹੋਤੀ ਹੈ। ਤੋ ਮੇਰਾ ਸਵਾਲ ਇਹ ਹੈ ਕਿ ਐਸਾ ਕਿਉਂ ਹੈ, ਜੋਤ ਦੇਖਣੇ ਸੇ ਕਿਉਂ ਹਮਾਰੀ ਤਰੱਕੀ ਹੋਤੀ ਹੈ, ਇਸਮੇ ਕੌਨ ਸੀ ਕਿਰਿਆ ਹੈ? ਹਾਂ ਬਾਈ, ਹਜ਼ੂਰ ਮਹਾਰਾਜ ਕਿਰਪਾਲ ਨੇ ਕਾਫੀ ਇਸ ਬਾਤ ਦੇ ਉੱਤੇ ਸਤਸੰਗਾਂ ਅੰਦਰ ਚਾਨਣਾ ਪਾਇਆ ਸੁਬਾਹ ਦੇ ਟਾਈਮ ਦਾ, ਕਿਉਂਕਿ ਇੱਕ ਤਾਂ ਅਸੀਂ ਦਿਨ ਭਰ ਦੇ ਜੋ ਕਾਰੋਬਾਰ ਕੀਤੇ ਹੁੰਦੇ ਆ ਉਸ ਨੀਂਦ ਲੈ ਕੇ ਬਿਲਕੁਲ ਭੁੱਲ ਚੁੱਕੇ ਹੁੰਦੇ ਹਾਂ। ਨੀਂਦ ਆਉਣ ਦੇ ਨਾਲ ਸਰੀਰ ਹਲਕਾ ਫੁਲਕਾ ਹੋਇਆ ਹੁੰਦਾ ਹੈ, ਔਰ ਉਸ ਤੋਂ ਬਾਅਦ ਆਤਮਾ ਨੇ ਸਰੀਰ ਦੇ ਅੰਦਰ ਉਸੇ ਵਕਤ ਪ੍ਰਵੇਸ਼ ਕੀਤਾ ਹੁੰਦਾ ਹੈ। ਉਸ ਵੇਲੇ ਅਭਿਆਸ ਕਰਨ ਵਾਲੇ ਦੀ ਆਤਮਾ ਜਲਦੀ ਹੀ ਸਰੀਰ ਨੂੰ ਛੱਡਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ। ਉਸ ਤੋਂ ਬਾਅਦ ਘਰ ਦੇ ਅੰਦਰ ਜਾਂ ਮੁਹੱਲੇ ਦੇ ਅੰਦਰ ਕੋਈ ਸ਼ੋਰ ਸ਼ਰਾਬਾ ਉਸ ਵੇਲੇ ਨਹੀਂ ਹੁੰਦਾ, ਸਭ ਲੋਕ ਸੋਏ ਪੜੇ ਹੁੰਦੇ ਹੈ। ਅਭਿਆਸੀ ਨੂੰ ਉਸ ਵਕਤ ਸ਼ਾਂਤ ਵਾਤਾਵਰਨ ਤੋਂ ਫਾਇਦਾ ਉਠਾਉਣਾ ਚਾਹੀਦਾ। ਰਹੀ ਹੁਣ ਜੋ ਆਪਨੇ ਕਿਹਾ ਹੈ ਕੌਣ ਸੀ ਸ਼ਕਤੀ ਨੌ ਦੁਆਰਿਆਂ ਦੇ ਵਿੱਚ ਜਦ ਮਨ ਆਤਮਾ ਆ ਜਾਂਦੇ ਆ ਗੁਆਰੇ ਹੁੰਦੇ ਆ, ਇਹਦੇ ਵਿੱਚ ਜਿਹੜਾ ਤੁਸੀਂ ਸੋਚ ਕੇ ਦੇਖ ਲਓ ਤੁਹਾਡਾ ਜੋ ਸਫ਼ਰ ਹੈ ਉਹ ਤਾਂ ਇੱਦੋਂ ਇੱਥੋਂ ਸ਼ੁਰੂ ਹੁੰਦਾ ਹੈ। ਜਾਂ ਤੁਸੀਂ ਥੱਲੇ ਆਓਗੇ ਇਹ ਤੁਸੀਂ ਖੁਦ ਹੀ ਸੋਚ ਕੇ ਦੇਖ ਲਓ, ਇੱਥੇ ਤੁਹਾਡਾ ਮਨ ਤੁਹਾਨੂੰ ਦੁਨੀਆਂ ਦੇ ਖਿਆਲ ਹੀ ਉਠਾਏਗਾ। ਜਦ ਖਿਆਲ ਉੱਠਣਗੇ ਉਹ ਇੱਛਾ ਪੈਦਾ ਕਰਨਗੇ, ਜਦ ਇੱਛਾ ਉੱਠੇਗੀ ਫਿਰ ਉਸਦੀ ਪੂਰਤੀ ਵਾਸਤੇ ਕਈ ਐਸੇ ਅਜੋਕ ਕੰਮ ਵੀ ਤੁਸੀਂ ਕਰਦੇ ਰਹਿੰਦੇ ਹੋ। ਉਸ ਤੋਂ ਬਾਅਦ ਜੋਤ, ਕਿਉਂਕਿ ਸਾਡਾ ਮਕਸਦ ਹੀ ਸੰਤਮਤ ਦੇ ਅੰਦਰ ਜੋਤ ਦੇ ਵਿੱਚ ਜਾਣਾ ਹੈ, ਔਰ ਇਹ ਜੋਤ ਹੀ ਜੀਵਨ ਹੈ, ਇਹ ਪਰਮ ਪਿਤਾ ਪਰਮਾਤਮਾ ਦੀ ਜੋਤ ਹੈ, ਇਹਦੇ ਵਿੱਚ ਜਾਣਾ ਹੀ ਸਾਡੀ ਜ਼ਿੰਦਗੀ ਹੈ। ਇਹ ਜੋਤ ਸੱਚਖੰਡ ਤੋਂ ਸਾਡੇ ਅੰਦਰ ਪਰਮਾਤਮਾ ਨੇ ਜਗਾਈ ਹੋਈ ਹੈ, ਹਰ ਮੰਜ਼ਿਲ ਦੇ ਅੰਦਰ ਇਹੀ ਜੋਤ ਆ ਰਹੀ ਹੈ। ਜਿਵੇਂ ਜਿਵੇਂ ਅਸੀਂ ਅਭਿਆਸ ਕਰਾਂਗੇ ਇਸ ਜੋਤ ਦੇ ਹੋਰ ਵੀ ਨਜ਼ਦੀਕ ਹੁੰਦੇ ਜਾਵਾਂਗੇ, ਆਖਰ ਕਿੱਥੇ ਪਹੁੰਚ ਜਾਵਾਂਗੇ, ਇਸ ਪ੍ਰਕਾਸ਼ ਦੇ ਵਿੱਚ ਅਸੀਂ ਆਪਦਾ ਰਸਤਾ ਨਹੀਂ ਭੁੱਲਾਂਗੇ। ਔਰ ਇਹ ਪ੍ਰਕਾਸ਼ ਵੀ ਸਾਨੂੰ, ਮੈਂ ਪਹਿਲੇ ਦਿਨ ਜਿਹੜਾ ਸਤਸੰਗ ਦਿੱਤਾ ਸੀਗਾ ਕਿ ਇਹ ਗੁਰੂ ਦਾ ਹੀ ਪ੍ਰਕਾਸ਼ ਹੈ, ਉਸ ਪਰਮਾਤਮਾ ਦਾ ਹੀ ਪ੍ਰਕਾਸ਼ ਹੈ, ਕਿਉਂਕਿ ਗੁਰੂ ਕੋਲ ਮਾਲਕ ਹੁੰਦਾ ਹੈ। ਇਸ ਵਾਸਤੇ ਅਸੀਂ ਜਦੋਂ ਜਾਵਾਂਗੇ ਸਾਰਾ ਰਸਤਾ ਦੇਖਦੇ ਜਾਵਾਂਗੇ। ਕ੍ਰਿਸਪੀ ਕਲਾਉਣ ਕਹਿੰਦਾ ਕੰਬਲ ਇਸਤੇਮਾਲ ਕਰਨਾ ਚਾਹੋਗੇ ਆਪ? ਧੰਨਵਾਦ।
हमदर्दी दिलिए तुम, धन्यवाद। कहते हैं सुबह के अभ्यास के बाद में जब हम आपके पीछे आते हैं और जब आप ऊपर सीढ़ियां चढ़ जाते हैं तब भी हम लोग वहां खड़े रहते हैं, क्या ये नजायज? देखो भाई, आपका मन खुश करना है, जायज हो नजायज हो, गुरु का दर्शन किसी भी हिसाब न मिल जाए, सवाल तो दर्शन करना है। मैं थानू बड़ी एक महाराज सावण सिंह और उन्होंने एक सेवक बलोचिस्तानी मस्ताना से उन्होंने एक चश्मदीद वाकया दसदा है। वो इस तरह से कि उदो ब्यास डेरे के अंदर कोई बिजली वगैरह नहीं होंगी सी, पखा वगैरह तो हाथ ना ये हजूर महाराज सावण सिंह ते पखा करते होंगे सी। एक प्रेमी पखा कर रहा सी, मस्ताने बलोचिस्तानी के दिल च यह ख्याल आया कि यह बड़ा चौधरी है जो पखा कर रहा, कि मेरा हक नहीं, कि यह मेरा मालिक नहीं। तो उन्हें कई आदमियों ने रोकया और मस्ताने दे यही दिमाग च आई भी गुरु वास्ते किड्डी भी कुरबानी की जाए छोटी है। जद महाराज सावण सिंह गल कहते हैं, सप्पा वार समुंद कर शेरां पए बकुन, जे जम होवे पहरू प्रेमी ना रुकुन। ये तो एक बंदा है, आखरो धक्का लगा लगू के नंघ गया, अगे जाके उसका पखा फड़ लिया। हुण वह भी आकड़िया सीगा भी मैं पखा चल रहा, मस्ताने ने उसका पखा खोण की कोशिश की, हुण वह क्यों छड़दा है। अखीर मस्ताने ने जफ्फा पा के महाराज सावण सिंह दे हैं उपरी सिट लिया। महाराज कहने लगे, क्यों भी तू हटदा नहीं? वह कहता जी मस्ताना नहीं हटदा गा। महाराज जी परे नूं हो गए, अखे मस्ताना नहीं हटदा? वह कहने लगे, अगर ये नहीं हटदा तो तू हट जा। जब ऐसा हुआ महाराज जी काफी खफा होए। मस्ताना जी कहने लग्या, सच्चे पातशाह ये क्यों नहीं पखा दिंदा गा, कि इसका तेरे ते ज्यादा हक है। महाराज कहने लगे, तू जा खूह दे विच छाल मार, तू मैनूं तंग बहुत करदा है। हुण तुहानूं पता ही है जिहड़ा प्रेमी है वह रुकदा नहीं गा, क्योंकि गुरु के हुक्म मनना बड़ा जरूरी हुंदा है। उसने एक कुए के अंदर नज़दीक ही सी सत्संग करदे, उहदे विच जाके छलांग लगाई। महाराज सावण सिंह भई बड़ी जल्दी गए, थले रस्सा वगाया, उहनूं कहण लगे भी तू रस्सा पकड़ उपर आ जा, वह रस्से नूं हथ ना पावे, पानी काफी कुएं के अंदर गहरा सी। वो कहन लग्या, हमने तो हुक्म मनना है, हुण तू डुबण क्यों नहीं दिंदा? यानी उसका यह कहन सीगा कि थले सावण शाह हथ दे खड़ा है। सो इस वास्ते मस्ताना बलोचिस्तानी कहिंदा हुंदा सीगा भी गुरु का दर्शन करन वास्ते किड्डी भी वड्डी रुकावट क्यों ना होवे, किड्डे भी करड़े हुक्म क्यों ना आउंदे होण, भावें उत्थे जम जिसने साह करना वह भी क्यों ना खड़ा होवे, शेर भी क्यों ना बुकदा होवे। तो कहण लगे, प्रेमी कदे भी गुरु के दर्शन तो रुकेगा नहीं। महात्मा चतरदास नूं भी महाराज सावण सिंह तो नाम सीगा। वो लिखते हैं, बेपरवाह पिया पर पास खड़न ना देवे, छाया तक बेसवरा आशिक दिल नूं खुश कर लेवे, ये भी जान गनीमत दिल नूं लख लख शुक्र करेवे। बेपरवाह पिया, गुरु नूं किसे दी परवाह नहीं हुंदी जी, वो मालक विच समाया हुंदा, वो अपने गुरु दे प्यार विच हुंदा है, वो हर एक नूं नेड़े नहीं लगन दिंदा गा। बेपरवाह पिया पर पास खड़न ना देवे, तो छाया तक बेसवरा आशिक दिल नूं खुश कर लेवे, वो उहदा दूरों ही
ਛਾਇਆ ਵਗੈਰਾ ਜਾਣੀ ਦੂਰੋਂ ਹੀ ਸਰੂਪ ਨੂੰ ਤੱਕਦਾ ਹੈ, ਦਿਲ ਨੂੰ ਖੁਸ਼ ਕਰ ਲੈਵੇ। ਤੋ ਚੱਕ ਝਰੋਕੇ ਪਾਸ ਖੜੋ ਕੇ ਦੂਰੋਂ ਯਾਰ ਤੱਕੇਂਦਾ, ਇਹ ਵੀ ਜਾਣ ਗਨੀਮਤ ਦਿਲ ਵਿੱਚ ਲੱਖ ਲੱਖ ਸ਼ੁਕਰ ਕਰੇਂਦਾ। ਉਹ ਫਿਰ ਦੂਰ ਜਾ ਕੇ ਖੜ ਜਾਂਦਾ, ਚਲ ਇੱਥੋਂ ਥੋੜ੍ਹਾ ਬਹੁਤਾ ਤਾਂ ਦਿਸਦਾ ਹੀ ਹੈ। ਇੱਕ ਦਫ਼ਾ ਪਰਮ ਪਿਤਾ ਕਿਰਪਾਲ ਮੇਰੇ ਚੁਬਾਰੇ ਅੰਦਰ ਆਰਾਮ ਕਰ ਰਹੇ ਸਨ। ਦੋ ਪ੍ਰੇਮੀ ਪਤਾ ਨਹੀਂ ਕਿੱਧਰ ਦੀ ਉਹ ਪੌੜੀ ਚੜ੍ਹੇ, ਉਹਨਾਂ ਨੇ ਜਾ ਕੇ ਬੂਹਾ ਖੋਲ ਲਿਆ। ਹਾਂ ਰਾਜ ਜੀ, ਜਿਵੇਂ ਬਿਜਲੀ ਕੜਕਦੀ ਹੈ ਐਂ ਬੋਲੇ ਵੀ ਕਿਉਂ ਤੁਸੀਂ ਆਰਾਮ ਨਹੀਂ ਕਰਨ ਦਿੰਦੇ। ਤੋ ਇੱਕ ਪ੍ਰੇਮੀ ਦੂਸਰੇ ਨੂੰ ਕਹਿਣ ਲੱਗਿਆ, ਕਿਉਂ ਮਿਲੀ ਪ੍ਰਸ਼ਾਦੀ, ਵੇਖ ਕਿੱਡੀ ਸਵਾਦ ਹੈ। ਬੜਾ ਦਿਲ ਖੁਸ਼ ਹੋਇਆ ਦਰਸ਼ਨ ਕਰਕੇ। ਤੋ ਕਹਿਣ ਦਾ ਭਾਵ, ਪ੍ਰੇਮੀ ਹਮੇਸ਼ਾ ਖੁਸ਼ ਹੁੰਦਾ ਹੈ। ਪ੍ਰੇਮੀ ਨੂੰ ਤਾਂ ਦਰਸ਼ਨਾਂ ਤੱਕ ਮਤਲਬ ਹੁੰਦਾ ਹੈ, ਉਹ ਦਰਸ਼ਨਾਂ ਵਾਸਤੇ ਕਿਸੇ ਦੀ ਪਰਵਾਹ ਨਹੀਂ ਕਰਦਾ।